ਠੀਕ ਹੈ ਜੀ, ਤੁਸੀਂ ਸੁਣਾਓ ਦਾ ਠੀਕ ਠਾਕ? ਸਤਿ ਸ਼੍ਰੀ ਅਕਾਲ ਜੀ। ਡੈਫੀਨਿਟਲੀ ਲੂਸਿਡ ਮੈਨੂੰ ਪਤਾ ਨਹੀਂ ਹੱਲੇ ਵੀ ਕੱਲ ਲੋਕੀ ਪੁੱਛੀ ਜਾਂਦੇ ਆ। ਮੈਂ ਤਾਂ ਬਹੁਤ ਚਿਰ ਦਾ ਕਿਹਾ ਲੂਸਿਡ ਬਾਏ ਕਰਨ ਨੂੰ ਗਾਇਸ। ਜਿਨ੍ਹਾਂ ਨੇ ਜ਼ਿਆਦਾ ਬਾਏ ਕੀਤਾ ਲੂਸਿਡ ਉਹਨਾਂ ਨੇ ਤਾਂ ਪੈਸੇ ਵੀ ਡਬਲ ਹੋ ਗਏ ਹੁਣ ਆਲਰੇਡੀ। ਗੋਲਡ ਲੋਸਟ 400 ਇਨ ਗੋਲਡ। ਆਈ ਹੈਵ ਨੋ ਆਈਡੀਆ ਬ੍ਰਦਰ ਹਾਊ ਡਿਡ ਯੂ ਲੋਸਟ। ਗੋਲਡ ਤਾਂ ਵਧਿਆ ਆ। ਸਤਿ ਸ਼੍ਰੀ ਅਕਾਲ ਜੀ। ਲਾਈਟਕੋਇਨ ਆਮ ਨੋਟ ਸ਼ੋਰ ਅਬਾਊਟ ਇਟ ਟੂ ਬੀ ਆਨੈਸਟ। ਇਟਸ ਸਮਥਿੰਗ ਮੇਰੇ ਕੋਲ ਹੈਗਾ ਆ, ਮੈਂ ਰੱਖਿਆ ਹੋਇਆ ਆ, ਪਰ I haven't had a look into it for a long time now. ਬਹੁਤ ਚਿਰ ਹੋ ਗਿਆ ਮੈਂ ਦੇਖਿਆ ਹੀ ਨਹੀਂ ਕਿ ਕੀ ਹੋ ਰਿਹਾ। ਸਤਿ ਸ਼੍ਰੀ ਅਕਾਲ ਅਮਰਜੀਤ ਜੀ। ਸਤਿ ਸ਼੍ਰੀ ਅਕਾਲ YouTube ਵਾਲਿਓ। ਵਿਰਕ ਸਾਹਿਬ ਹਾਂਜੀ ਜੀ। ਲੂਸਿਡ ਦਾ ਆਪਾਂ ਹੁਣੇ ਜਵਾਬ ਦੇ ਕੇ ਹਟੇ ਹਾਂ ਕਿ ਲੂਸਿਡ ਮੈਂ ਤੁਹਾਨੂੰ ਬਹੁਤ ਚਿਰ ਪਹਿਲਾਂ ਤਾਂ ਕਿਹਾ ਕਿ ਲੂਸਿਡ ਇਜ਼ ਲੌਂਗ ਟਰਮ ਰੇਸ। ਤੇ ਜਿਹਨੇ ਲੂਸਿਡ ਬਾਏ ਕਰਨਾ ਹੈ ਆਈ ਥਿੰਕ ਇਟਸ ਵੈਰੀ ਹਾਈ ਨਾ। ਹੁਣ ਤਾਂ ਹਾਈ ਗਿਆ ਹੈ ਲੂਸਿਡ। ਸੋ ਹੁਣ ਥੋੜਾ ਜਿਹਾ ਰਿਸਕ ਵੀ ਇਨਵੋਲਵਡ ਹੈ ਜਸਟ ਇਨ ਕੇਸ ਇਹਦੇ ਚ ਕ੍ਰੈਸ਼ ਆ ਗਿਆ ਫਿਰ, ਕਿਉਂਕਿ ਲੂਸਿਡ ਬੀਨ ਪੰਪਡ ਐਂਡ ਡੰਪਡ ਬਾਈ ਸ਼ਾਰਟ ਸੈਲਰਸ ਸੋ ਮੈਨੀ ਟਾਈਮਸ। ਪਰ ਹੱਲੇ ਇਹਦੇ ਚ ਮੋਮੈਂਟਮ ਆਇਆ ਬਿਕੋਜ਼ ਇਹਨਾਂ ਨੇ ਕਾਰਾਂ ਲਾਂਚ ਕੀਤੀਆਂ। So it can hold on to it and carry on going up. But Lucid ਬਹੁਤ ਧਿਆਨ ਨਾਲ ਹੁਣ। ਸਤਿ ਸ਼੍ਰੀ ਅਕਾਲ ਜੀ। ਰਿਵੀਅਨ ਹੋਲਡ ਆਈ ਹੋਪ ਸਾਰੇ ਜਣੇ ਨੀਅਰਲੀ ਡਬਲ ਹੀ ਪੈਸੇ ਹੋ ਗਏ ਰਿਵੀਅਨ ਦੇ 3-4 ਦਿਨ ਦੇ ਵਿੱਚ। ਆਈ ਥਿੰਕ ਰਿਵੀਅਨ ਕਿੰਨੇ ਤੇ ਜਾ ਕੇ ਮੁੜਿਆ ਪਰਸੋਂ ਕਿੱਥੇ ਭੁੱਲ ਗਿਆ। ਜਿਨ੍ਹਾਂ ਨੂੰ 71 ਤੇ ਮਿਲਿਆ ਰਿਵੀਅਨ ਦਾ ਸਟਾਕ, ਰਿਵੀਅਨ ਦਾ ਸਟਾਕ 132 ਆ। ਸੋ ਲਿਚਲੀ ਜਿਨ੍ਹਾਂ ਨੇ ਪ੍ਰੀ ਆਈਪੀਓ ਲਿਆ ਹੋਇਆ ਸਟਾਕ, ਸੋ 132.20 ਆ ਹਲੇ ਮਾਰਕੀਟ ਓਪਨ ਹੋਣ ਤੋਂ ਪਹਿਲਾਂ ਦਾ ਰੇਟ ਇਹ ਇਹਦਾ ਰਿਵੀਅਨ ਦਾ ਹੁਣ ਦਾ ਇਹਦਾ ਇਹ ਆ। Rivian I hope guys Rivian available everywhere ji। Rivian available on eToro, Trade212। Rivian ਸਾਰੇ ਹੀ ਨੈਟਵਰਕਸ ਦੇ ਉੱਤੇ ਅਵੇਲੇਬਲ ਆ। Hello ji, hello। I think I hope mostly ਸਾਰੇ ਆ ਹੀ ਗਏ ਆ online। I'm not sure if somebody else wants to come online ਹਾਲੇ। ਪਰ ਜਿੱਦਾਂ ਲਾਸਟ ਵੀਕ ਤਾਂ ਆਪਾਂ ਦੇਖਿਆ ਹੀ ਸਾਰਿਆਂ ਨੇ ਕਿ ਲਾਸਟ ਵੀਕ ਓਬਵੀਅਸਲੀ ਆਪਣਾ ਰਿਵੀਅਨ ਬੀਨ ਰੀਅਲੀ ਗੁੱਡ, ਲੂਸਿਡ ਬੀਨ ਵੈਰੀ ਗੁੱਡ।
ਸੋ ਜਿੰਨੇ ਵੀ ਆਪਣੇ ਸਟਾਕ ਆ ਗੁੱਡ ਵਨ ਟੈਸਲਾ ਬੀਨ ਗੁੱਡ ਪਰ ਓਬਵੀਅਸਲੀ ਉਹਦੀ ਜਿਹੜੀ ਇਨਸਾਈਡਰ ਸੈਲਿੰਗ ਆ ਮੈਂ ਤੁਹਾਨੂੰ ਲਾਸਟ ਲਾਈਵ ਜਿਹੜਾ ਆਇਆ ਸੀ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਦੇਰ ਮਾਈਟ ਬੀ ਅ ਟੈਂਪਰੇਰੀ ਡਿਪ ਸੋ ਦੈਟਸ ਵਾਟ ਹੈਪਨਸ ਤੇ ਇਟ ਰਿਕਵਰਿੰਗ ਬੈਕ ਪਰ ਜਿਹੜੀ ਬਾਅਦ ਵਿੱਚ ਹੋਰ ਨਿਊਜ਼ ਆਈ ਆ ਬਿਕਾਜ਼ ਜਿਹਦੇ ਚ ਇਹ ਨਿਕਲਿਆ ਕਿ ਜਿਹੜਾ ਟਵਿੱਟਰ ਦੀ ਪੋਲ ਸੀਗੀ ਈਲਨ ਮਸਕ ਨੇ ਕਰਾਈ ਇਟ ਵਾਸ ਫੇਕ ਇਨ ਫੇਕ ਇਨ ਟਰਮਸ ਆਫ ਕਿ ਉਹਦਾ ਪਹਿਲਾਂ ਹੀ ਪਲਾਨ ਸੀਗਾ ਸਟਾਕ ਵੇਚਣ ਦਾ ਬਿਕੋਜ਼ ਜਿਹੜੇ ਇੰਟਰਨਲ ਜਿਹੜੇ ਲੋਕੀ ਹੁੰਦੇ ਆ ਇਨਸਾਈਡਰਸ ਜਦੋਂ ਇਹਨਾਂ ਨੇ ਕੋਈ ਵੀ ਸਟਾਕ ਵੇਚਣਾ ਹੁੰਦਾ ਆ ਦੇ ਹੈਵ ਟੂ ਰਾਈਟ ਟੂ ਸਪੈਕ ਸੋ ਉਹਨਾਂ ਨੂੰ ਸਪੈਕ ਨੂੰ ਦੱਸਣਾ ਪੈਂਦਾ ਆ ਕਿ ਅਸੀਂ ਕਿ ਸਾਡਾ ਆਹ ਪਲਾਨ ਆ ਤੇ ਉਹਦੀ ਉਹਦੀ ਜਿਹੜੀਆਂ ਫਾਈਲਿੰਗਸ ਆ ਉਹ ਫਾਈਲਿੰਗਸ ਦੇ ਵਿੱਚ ਆਲਰੇਡੀ ਹੀ ਲਿਸਟਡ ਸੀਗਾ ਕਿ ਇਲਨ ਮਸਕ ਵਾਂਟ ਟੂ ਸੈਲ ਹਿਸ ਸਟਾਕ ਫॉर व्हाट ਰੀਜ਼ਨ ਵੀ ਡੋਨਟ ਨੋ ਪਰ ਕਾਫੀ ਜ਼ਿਆਦਾ ਉਹਦੇ ਭਰਾ ਨੇ ਵੀ ਜਿਹੜੀ ਸੈਲਿੰਗ ਕੀਤੀ ਆ ਦੈਟ ਵਾਸ ਨਾਟ ਔਨ ਪੇਪਰਸ ਪਰ ਜਿਹੜੀ ਈਲਨ ਮਸਕ ਦੀ ਸੈਲਿੰਗ ਸੀਗੀ ਇਟ ਵਾਸ ਔਨ ਪੇਪਰਸ ਆਲਰੇਡੀ ਕਿਉਂਕਿ ਉਹਦਾ ਆਲਰੇਡੀ ਪਲਾਨ ਸੀ ਐਂਡ ਦੈਟ ਵਾਸ ਵੈਲ ਬਿਫੋਰ ਹੀ ਪੁੱਟ ਦ ਪੋਸਟ ਔਨ ਟਿਕਟੌਕ ਟਵਿੱਟਰ ਤੇ ਹੁਣ ਦੇਖਦੇ ਆ ਕੀ ਹੁੰਦਾ ਆ ਤੇ ਮੇਨਲੀ ਤਾਂ ਇਹ ਆ ਕਿ ਟੈਸਲਾ ਦਾ ਸਟਾਕ ਇਜ਼ ਅ ਲੌਂਗ ਟਰਮ ਸੋ ਜੇ ਤੁਸੀਂ ਥੋੜੇ ਟੈਂਪਰੇਰੀ ਆ ਓਬਵੀਅਸਲੀ ਹੁਣ ਜੇ ਤੁਸੀਂ ਹੁਣ ਜੰਪ ਕਰਦੇ ਪਏ ਟੈਸਲਾ ਦੇ ਸਟਾਕ ਦੇ ਵਿੱਚ ਬਿਟ ਲੇਟ ਤੇ ਜੇ ਜੰਪ ਕਰਨਾ ਵੀ ਆ ਤਾਂ ਮੇਕ ਸ਼ੋਰ ਬੀ ਸੇਫ ਉਹਨਾਂ ਕੀ ਇਨਵੈਸਟ ਕਰਿਓ ਜਿੰਨਾ ਕਿ ਤੁਹਾਨੂੰ ਲੱਗਦਾ ਕਿ ਜੇ ਕੱਲ ਨੂੰ ਸਟਾਕ ਡਾਊਨ ਵੀ ਹੋ ਗਿਆ ਈਵਨ 800 ਤੇ ਵੀ ਚਲੇ ਗਿਆ 700 ਤੇ ਵੀ ਚਲੇ ਗਿਆ ਫਿਰ ਦੁਬਾਰਾ ਵਾਪਸ ਯੂ ਕੈਨ ਅਫੋਰਡ ਇਟ ਹੈ ਨਾ ਸੋ ਦੈਟਸ ਵਾਟ ਜਸਟ ਸਮਥਿੰਗ ਯੂ ਹੈਡ ਇਨ ਮਾਈਂਡ ਪਰ ਉਹਦਾ ਟੈਸਲਾ ਰਿਵੀਅਨ ਲੂਸਿਡ ਦੇ ਆਰ ਗੋਇੰਗ ਟੂ ਕੰਪੀਟ ਵਿਦ ਈਚ ਅਦਰ ਤੇ ਇਹਦੇ ਤੋਂ ਇਲਾਵਾ ਇੱਕ ਕੰਪਨੀ ਆ ਪੋਸਟਰ ਆਈ ਡੋਨਟ ਨੋ ਵੋਲਵੋ ਦੀਆਂ ਕੰਪਨੀਆਂ ਸਾਰਿਆਂ ਨੂੰ ਪਤਾ ਹੀ ਆ ਵੋਲਵੋ ਦੀਆਂ ਕਾਰਾਂ ਸੋ ਵੋਲਵੋ ਦੀਆਂ ਜਿਹੜੀਆਂ ਕਾਰਾਂ ਇਹਨਾਂ ਦੀ ਜਿਹੜੀ ਇਲੈਕਟ੍ਰਿਕ ਪ੍ਰੋਡਕਸ਼ਨ ਯੂਨਿਟ ਆ ਉਹਨੂੰ ਸਾਡੇ ਪੋਸਟਰ ਤੇ ਇਹਨਾਂ ਦੀਆਂ ਪੋਸਟਰ 1 ਤੇ 2 ਆਈ ਆ ਤੇ ਇੱਕ ਇਹਨਾਂ ਦੀ ਜਿਹੜੀ ਫੀਚਰਿਸਟਿਕ ਕਾਰ ਆ ਉਹ ਵੀ ਇਹਨਾਂ ਨੇ ਦਿਖਾ ਲਈ ਆ ਹਲੇ ਮਾਰਕੀਟ ਦੇ ਵਿੱਚ ਲੋਕਾਂ ਨੂੰ ਸੋ ਦੇ ਗੋਇੰਗ ਟੂ ਮਰਜ ਮੈਨੂੰ ਯਾਦ ਭੁੱਲ ਗਿਆ ਕਿ ਕਿਹੜੀ ਕੰਪਨੀ ਸੀ ਜਿਹਦੇ ਨਾਲ ਉਹ ਮਰਜ ਹੋਣ ਲੱਗੇ ਆ ਸੋ ਇਹਨਾਂ ਦਾ ਜਿਹੜਾ ਟਿਕਰ ਹੋਊਗਾ PSNY ਹੋਣਾ ਆ ਪਰ ਇਹਨਾਂ ਦਾ ਜਿਹੜੀ ਕੰਪਨੀ ਨਾਲ ਮਰਜ ਹੋ ਰਹੀ ਆ ਮੈਨੂੰ ਠਹਿਰ ਜਾ ਮੈਂ ਆਮ ਜਸਟ ਟ੍ਰਾਈਂਗ ਟੂ ਫਾਈਂਡ ਆਊਟ ਕਿ ਜਿਹੜੀ ਪੋਸਟਰ ਆ ਉਹ ਕਿਹੜੀ ਕੰਪਨੀ ਦੇ ਨਾਲ ਮਰਜ ਹੋ ਰਹੀ ਆ ਆਈ ਥਿੰਕ ਇਟਸ GT ਸਮਥਿੰਗ ਕੋਈ ਕਿਸੇ ਨੂੰ ਪਤਾ ਕਿ ਇਹ ਪੋਸਟਰ ਜਿਹੜੀ ਆ ਕਿਹੜੀ ਕੰਪਨੀ ਦੇ ਨਾਲ ਮਰਜ ਹੋ ਰਹੀ ਆ ਸੋ ਜੇ ਰਿਵੀਅਨ ਦੀ ਪ੍ਰਾਈਸ 142 ਚਲ ਗਈ ਇਸ ਵੀਕੇ ਸਤਿ ਸ਼੍ਰੀ ਅਕਾਲ ਜੀ ਜੇ ਰਿਵੀਅਨ ਦੀ ਪ੍ਰਾਈਸ 142 ਚਲ ਗਈ ਦੈਟ ਮੀਨ ਵੀ ਆਲ ਡਬਲਿੰਗ ਦਾ ਮਨੀ ਸਿੰਪਲ ਸੋ ਇੱਕ ਹਫ਼ਤੇ ਦੇ ਵਿੱਚ ਕੋਈ ਵੀ ਦੁਨੀਆ ਦੀ ਬੈਂਕ ਤੁਹਾਡਾ 15,000 ਤੋਂ 30,000 ਨਹੀਂ ਕਰ ਸਕਦੀ ਐਂਡ ਦੈਟਸ ਵਾਟ ਹੈਪਨਿੰਗ ਜੇ 200 ਹੋ ਗਈ ਜਿਨ੍ਹਾਂ ਨੇ ਲੇਟ ਲਿਆ ਜਿਨ੍ਹਾਂ ਨੇ ਜਦੋਂ ਲਾਂਚ ਹੋਇਆ ਉਦੋਂ ਚੁੱਕਿਆ ਰਿਵੀਅਨ ਦਾ ਸਟਾਕ ਦੇ ਗੋਇੰਗ ਟੂ ਡਬਲ ਇਟ ਅਪ ਐਸ ਵੈਲ ਸੋ $98 ਤੱਕ ਗਿਆ ਸੀ ਵਾਪਸ ਥੱਲੇ ਐਂਡ ਆਮ ਨੋਟ ਸ਼ੋਰ ਪੋਸਟਰ ਜਿਹੜੀ ਆ ਕਿਹੜੀ ਸਪੈਕ ਦੇ ਨਾਲ ਮਰਜ ਹੋ ਰਹੀ ਆ ਇਹਦੀ ਵੈਲਿਊਏਸ਼ਨ ਜਿਹੜੀ ਆ 40 ਬਿਲੀਅਨ ਆ ਪੋਸਟਰ ਦੀ ਈਵਨ ਦਾ ਪੋਸਟਰ ਕੋਈ ਇੰਨੀ ਪਪੂਲਰ ਕੰਪਨੀ ਨਹੀਂ ਹੈਗੀ ਸੇਮ ਲਾਈਕ ਰਿਵੀਅਨ ਜਾਂ ਕਿਦਾਂ ਸੋ ਇਹਨੂੰ ਮਾਈਟ ਵੀ ਪੋਸਟਰ ਨੂੰ ਰਿਸਪੌਂਸ ਵੀ ਨਹੀਂ ਮਿਲੂਗਾ ਪਰ ਇਹਦੇ ਚ ਪੈਸਾ ਬਣਾਉਣ ਦਾ ਤਰੀਕਾ ਇਹੀ ਆ ਕਿ ਇਹਦੀ ਹਾਈਪ ਤੇ ਪੈਸਾ ਬਣਾਇਆ ਜਾ ਸਕਦਾ ਆ ਕਿ ਬਿਫੋਰ ਪੋਸਟਰ ਗੈਟ ਲਾਂਚਡ ਜਿਹੜੇ ਇਹਨਾਂ ਦੇ ਸਪੈਕ ਹੈ ਜਿਹਦੇ ਨਾਲ ਮਰਜ ਹੋਣੀ ਆ ਉਹ ਸਪੈਕ ਦੀ ਪ੍ਰਾਈਸ ਆਈ ਥਿੰਕ $12 ਸੀ ਇਫ ਆਮ ਨਾਟ ਰੋਂਗ ਫਰਾਈਡੇ ਆਮ ਜਸਟ ਟ੍ਰਾਈਂਗ ਟੂ ਰਿਮੈਂਬਰ ਗਾਇਸ ਮੈਨੂੰ ਚੇਤੇ ਭੁੱਲ ਗਿਆ ਕੰਪਨੀ ਦਾ ਨਾਮ ਯਾਰ I can't find it. Well, I try to find it. ਜੇ ਮੈਨੂੰ ਲੱਭ ਗਈ ਤਾਂ ਮੈਂ ਆਪਣੇ TikTok ਤੇ ਪਾ ਦੂੰਗਾ
ਤੇ ਆਈ ਵਿਲ ਮੇਕ ਅ ਵੀਡੀਓ ਔਨ ਦੈਟ ਐਜ਼ ਵੈਲ। ਪਰ ਉਹਦਾ ਹਾਲੇ ਕਨਫਰਮੇਸ਼ਨ ਨਹੀਂ ਹੋਇਆ ਮੈਨੂੰ ਲੱਗਦਾ, ਆਈ ਡੋਨਟ ਨੋ ਜੇ ਜੀਬੀਟੀਸੀ ਆਈ ਥਿੰਕ ਸੋ ਯਾ ਆਈ ਥਿੰਕ ਦੈਟਸ ਦ ਵਨ ਰਾਜ ਹੈ ਨਾ। I think that sounds right, about right. It was something from G. Um, GBTC, I think so. Let me just double check it. It's a GGPI ਇਹਦਾ ਆ GGPI ਆ that's it Maki GGPI ਸੋ ਇਹਦੀ ਪ੍ਰਾਈਸ $12 ਆ। ਸੋ ਮੇਰੇ ਹਿਸਾਬ ਨਾਲ ਹਾਈਪ ਦੇ ਵਿੱਚ ਇਹਦੀ ਪ੍ਰਾਈਸ ਵਧਣੀ ਚਾਹੀਦੀ ਆ। ਇਟ ਮਾਈ ਵੋਂਟ ਸਟੇ ਐਟ ਵੈਰੀ ਲੌਂਗ ਫॉर ਲੌਂਗ ਟਾਈਮ ਕਿਉਂਕਿ ਜਿੰਨੇ ਵੀ ਸਪੈਕਸ ਹੁੰਦੇ ਆ ਜਦੋਂ ਇਹ ਲਾਂਚ ਹੁੰਦੇ ਮਾਰਕੀਟ ਵਿੱਚ ਇਹਨਾਂ ਦੀ ਐਵਰੇਜ ਜਿਹੜੀ ਵੈਲਿਊ $10 ਹੁੰਦੀ ਆ। ਸੋ ਬੀਇੰਗ ਐਟ $22 ਆਈ ਡੋਨਟ ਥਿੰਕ ਸੋ ਇਟਸ ਅ ਬੈਡ ਪ੍ਰਾਈਸ। ਨਾਲੇ ਜਿਹੜੇ ਲੋਕੀ ਸਸਤੇ ਸ਼ੇਅਰ ਲੱਭਦੇ ਹੁੰਦੇ ਆ that might be something for them to make a good money ਤੇ ਪਰ it's just you have to be very careful ਕਿਉਂਕਿ ਅਗੇਨ ਇਟਸ ਨੋਟ ਫਾਈਨੈਂਸ਼ੀਅਲ ਐਡਵਾਈਸ। ਆਪਣੇ ਪੈਸੇ ਧਿਆਨ ਨਾਲ ਸੋਚ ਕੇ ਸਮਝ ਕੇ ਕਰ ਕਰਿਓ। ਸੋ ਦਿਸ ਇਜ਼ ਵਾਟ ਆਮ ਗੋਇੰਗ ਟੂ ਬਾਏ ਔਨ ਮੰਡੇ। ਸੋ ਲੈਟਸ ਸੀ ਕੀ ਹੁੰਦਾ ਆ। I think Rivian, to be honest, Rivian ਹਾਲੇ ਕੋਈ ਡੇਟਾ ਨਹੀਂ ਇੰਨਾ ਅਵੇਲੇਬਲ ਸੋ ਇਟਸ ਵੈਰੀ ਹਾਰਡ ਟੂ ਪ੍ਰੈਡਿਕਟ ਨਾਓ Rivian ਬਿਕਾਜ਼ ਮੈਂ ਜਿਸ ਹਿਸਾਬ ਨਾਲ ਸੋਚਦਾ ਸੀ Rivian ਕਿ ਬਾਏ ਇਟ ਐਂਡ ਸੈਲ ਇਟ ਕੁਇਕਲੀ 200 ਦੇ ਅਰਾਊਂਡ ਐਂਡ ਯੂ ਨੋ ਸਿਕਿਉਰ ਦ ਪ੍ਰੋਫਿਟਸ ਪਰ ਉਹ Rivian ਥੱਲੇ ਡਿੱਗੀ ਨਹੀਂ। ਇਟਸ ਆਈ ਥਿੰਕ ਦ ਮਿਨੀਮਮ ਇਟ ਗੋਨ ਬੈਕ ਟੂ 98 ਤੇ ਮੇਰਾ ਜਿਹੜਾ ਸਟਾਪ ਲਾਸ ਸੀਗਾ ਮੈਂ 85 ਤੇ ਲਾਇਆ ਸੀਗਾ ਸੋ ਲੱਕੀਲੀ ਇਟ ਡਿਡਨਟ ਟ੍ਰਿਗਰ ਤੇ ਹੁਣ ਮੇਰਾ ਸਟਾਪ ਲਾਸ ਜਿਹੜਾ ਆ 110 ਤੇ ਆ। Let me just see. Yeah, 110 ਤੇ ਆ। So I might reduce that one to 100 ਤੇ wait for it for next few days ਕਿ how they've been responding ਕਿਉਂਕਿ ਮੇਰਾ ਇਹਦਾ ਅਸਲੀ ਪ੍ਰਾਈਸ ਟਾਰਗੇਟ by next December was £1,000 $1,000 per share ਪਰ ਜੇ ਹਿਸਾਬ ਨਾਲ Rivian respond ਕਰਦੀ ਪਈ I don't know if even it can get to 1,000 by this Christmas or maybe in couple of more months ਤੇ let's see ਦੇਖਦੇ ਹਾਂ। Cardano will be back up. Cardano is nothing to worry about. It's not in circulation. Cardano hale XRP Cardano they all the whole reason they quiet because ਤੁਹਾਨੂੰ ਇੰਨਾ ਚੇਤਾ ਹੁਣ ਪਤਾ ਹੋਣਾ ਚਾਹੀਦਾ ਕਿ ਜਿਹੜੀ ਕ੍ਰਿਪਟੋ ਕਰੰਸੀ ਆ ਇਟ ਸਰਕੂਲੇਟ ਇਹ ਰੋਟੇਟ ਕਰਦੀ ਆ ਰੋਟੇਸ਼ਨ ਦੇ ਵਿੱਚ ਇਹ ਕੋਇਨਸ ਵੱਧਦੇ ਆ। ਸੋ ਜਦੋਂ ਤੁਹਾਨੂੰ ADA ਵਧਣ ਲੱਗ ਪਿਆ then you will know XRP doing well and all other coins doing well as well. ਸੋ ਇਹਨਾਂ ਦੀ ਜਿਹੜੀ ਰੋਟੇਸ਼ਨ ਹੁੰਦੀ ਆ ਆਈ ਵਿਲ ਟਰਾਈ ਟੂ ਫਾਈਂਡ ਦੈਟ ਵੀਡੀਓ ਜਿੱਥੇ ਐਗਜ਼ੈਕਟਲੀ ਐਕਸਪਲੇਨ ਕੀਤੀ ਆ ਰੋਟੇਸ਼ਨ ਮੈਨੂੰ ਹੁਣ ਯਾਦ ਨਹੀਂ ਹੈਗਾ ਪਰ ਦੇਰ ਆਰ ਸੋ ਮੈਨੀ ਕੋਇਨਸ ਦੇ ਲਿੰਕ ਟੂ ਦੈਟ ਰੋਟੇਸ਼ਨ ਤੇ ਦੇਰ ਇਜ਼ ਕੁਆਇਟ ਲੋਟ ਆਫ ਪਾਸਟ ਡੇਟਾ ਜਿਹਦੇ ਬੇਸ ਦੇ ਉੱਤੇ ਉਹਨਾਂ ਨੇ ਇਹ ਦੱਸਿਆ ਕਿ ਕਾਫੀ ਜਿਹੜੇ ਕੋਇਨਸ ਆ ਦੇ ਲਿੰਕਡ ਟੂ ਈਚ ਅਦਰ ਵੈਨ ਦੇ ਗੈਟ ਪੰਪਡ। So to be honest, that's what I'm expecting to be next year 2022 ਦੇ ਵਿੱਚ ਮੇਰਾ ਟਾਰਗੇਟ ਸੀ by $1,000 ਪਰ I think because ਇਹਦੇ ਚ ਹਾਈਪ ਬਹੁਤ ਹੈ ਹਾਈਪ ਇਦਾਂ ਆ ਕਿ ਇੱਕ ਤਾਂ Amazon included at 20% ਹੈ so Amazon got one of the biggest shares in this company Ford involved ਹੈ right ਸੋ ਇਸ ਕਰਕੇ ਇਹਦੀ ਹਾਈਪ ਬਹੁਤ ਜ਼ਿਆਦਾ ਪਰ ਡਰ ਮੈਨੂੰ ਇਹਦਾ ਇਹ ਹੈ ਕਿ ਇਹ ਇਦਾਂ ਹੋ ਸਕਦੀ ਹੈ ਕਿ ਮਾਈਟ ਬੀ ਦ ਨਿਊ ਕੰਪਨੀ ਜਿਹੜੀਆਂ ਆ ਉਹ ਇਹਨੂੰ ਪੰਪ ਕਰ ਰਹੀਆਂ ਜਿਹੜੀਆਂ ਵੇਲਸ ਆ ਵੱਡੀਆਂ ਵੇਲਸ ਆ ਬਿਕਾਜ਼ ਦੇयर ਇਜ਼ ਕੁਆਇਟ ਅ ਬਿਗ ਚੰਕਸ ਆਫ ਮਨੀ ਕਮਿੰਗ ਇਨ Rivian ਸੋ ਹੋ ਸਕਦਾ ਕਿ ਜੇ ਇੱਕ ਦੋ ਵੇਲਸ ਇਕੱਠੀਆਂ ਨੇ ਪੈਸੇ ਕਢਾ ਲਏ ਜਾਂ ਉਹਨਾਂ ਨੇ ਪ੍ਰੋਫਿਟ ਟੇਕਿੰਗ ਕਰ ਲਈ ਯੂ ਹੈਵ ਟੂ ਰਿਮੈਂਬਰ $70 ਤੇ ਬਾਈ ਕੀਤਾ ਆ ਸਾਰਿਆਂ ਨੇ ਮੋਸਟਲੀ ਸਟਾਕ 69 ਤੇ ਕਈਆਂ ਨੂੰ ਮਿਲਿਆ ਸੋ ਐਵਰੀਬਡੀ ਹੈਡ ਇਟ ਮੋਸਟਲੀ ਜਿਹਨਾਂ ਨੇ ਪ੍ਰੀ ਇਨਵੈਸਟ ਕੀਤਾ ਸੀ ਦੇ ਆਲ ਹੈਡ ਅ ਬਿਗ ਐਟ ਦ ਪ੍ਰਾਈਸ ਜਿੰਨਾ ਵੀ ਉਹਨਾਂ ਦੀ ਇਨਵੈਸਟਮੈਂਟ ਲੈਵਲ ਸੀ ਜਾਂ ਕਿਹੜਾ ਪਲੇਟਫਾਰਮ ਉਹਨਾਂ ਨੇ ਇਨਵੈਸਟ ਕੀਤਾ ਸੀਗਾ ਆਈ ਥਿੰਕ 71 ਸਮਥਿੰਗ ਮੋਸਟ ਆਫ ਪੀਪਲ ਹੈਡ ਇਟ ਦੈਟ ਵਾਸ ਦ ਐਵਰੇਜ ਪ੍ਰਾਈਸ ਤੇ ਜੇ 142 ਟੱਚ ਕਰ ਜਾਂਦਾ ਇਸ ਵੀਕੇ ਸੋ
ਜੇ ਕਿਸੇ ਨੇ ਮਿਲੀਅਨ ਪਾਉਂਡ ਵੀ ਇਨਵੈਸਟ ਕੀਤਾ ਕਿਸੇ ਵੇਲਸ ਨੇ, ਉਹਨਾਂ ਦੇ ਪੈਸੇ ਡਬਲ ਹੋ ਗਏ, ਦੇ ਆਰ ਅਰਨਿੰਗ 2 ਮਿਲੀਅਨ ਐਂਡ ਦੇ ਗੋਣਾ ਬੀ ਗੈਟਿੰਗ ਆਊਟ ਆਫ ਇਟ, ਹਨਾ? ਏਦਾਂ ਆ, ਜਿਨ੍ਹਾਂ ਨੇ 100 ਮਿਲੀਅਨ ਇਨਵੈਸਟ ਕੀਤਾ, ਦੇ ਟਰਨਿੰਗ ਇਨਟੂ 200 ਮਿਲੀਅਨ ਐਂਡ ਨੋਵੇਅਰ ਇਨ ਦਿਸ ਵਰਲਡ you can get money doubled in few days, you know, anyway. So Rivian is a whole running on hype कि ये Amazon ਨਾਲ connected ਆ, so people finding it a bit more secure. ਤੇ ਦੂਸਰਾ ਫੋਰਡ, people thinking ਕਿ ਫੋਰਡ ਕਨੈਕਟਡ ਆ, Amazon ਕਨੈਕਟਡ ਆ, and because there another scenario as well, because ਜੈਫ ਬੇਜ਼ੋਸ ਜਿਹੜਾ ਆ ਤੇ ਉਹਦੀ ਤੇ ਟੈਸਲਾ ਦੀ ਫਾਈਟ ਚੱਲਦੀ ਆ all the time, ਉਹ ਦੋਨੇ ਇੱਕ ਦੂਜੇ ਨੂੰ they don't get on with each other, so ਉਹਨੇ ਬਲੂ ਰੀਜਨ ਜਿਹੜਾ ਇਹ ਜੈਫ ਬੇਜ਼ੋਸ ਦੀ ਕੰਪਨੀ ਆ, ਉਹਨੇ ਕਾਫੀ ਕੇਸ ਮਾਨਹਾਨੀ ਦਾ ਦਾਵਾ ਕੀਤਾ ਸੀਗਾ ਅਗੇਂਸਟ SpaceX, ਅਗੇਂਸਟ ਨਾਸਾ, ਕਿ ਉਹ ਇਹ ਪਾਰਸ਼ੈਲਿਟੀ ਕੀਤੀ ਸਾਡੇ ਨਾਲ, ਸਾਨੂੰ ਕੰਟਰੈਕਟ ਦਿੱਤਾ, ਪਰ ਉਹ ਲੋਸਟ ਕਰ ਗਿਆ। ਸੋ ਉਸ ਕਰਕੇ ਜੈਫ ਬੇਜ਼ੋਸ ਜਿਹੜਾ ਉਹ ਪਰਸਨਲੀ ਰਿਵੀਅਨ ਦੇ ਉੱਤੇ ਧਿਆਨ ਦੇ ਰਿਹਾ, ਈਵਨ ਹੀ ਓਨਲੀ ਗੋਟ 20% ਸ਼ੇਅਰ, ਬਟ ਹੀ ਇਜ਼ ਟਰਾਈਂਗ ਟੂ be get more involved into Rivian launch and you know, ਉਹਨਾਂ ਦੇ Amazon ਦੇ ਆਪਣੇ ਜਿਹੜੇ Rivian ਹੈ, ਉਹਨਾਂ ਦੇ ਇਕੱਲੇ ਟਰੱਕ ਨਹੀਂ ਹੈਗੇ, Rivian ਦੀਆਂ ਵੈਨਾਂ ਵੀ ਆ, ਤੇ Amazon have already ordered hundreds of Rivian vans, ਉਹਨਾਂ ਨੇ already ਬਹੁਤ ਵੱਡਾ ਆਰਡਰ ਪਲੇਸ ਕੀਤਾ ਆ ਆਪਣੀਆਂ ਵੈਨਾਂ ਸਾਰੀਆਂ ਰਿਪਲੇਸ ਕਰਨ ਲਈ Rivian ਦੇ ਥਰੂ। ਸੋ ਦਿਸ ਇਜ਼ ਵੇਅਰ ਦ ਸਟੋਰੀ ਗੈਟ ਇੰਟਰਸਟਿੰਗ, ਕਿਉਂਕਿ ਉਹ ਦੋਨੇ ਇੱਕ ਦੂਜੇ ਨਾਲ ਗੈਟ ਔਨ ਨਹੀਂ ਹੁੰਦੇ। ਸੋ ਦਿਸ ਇਜ਼ ਵੇਅਰ ਦੇ ਵਿਲ ਹੈਵ ਦੈਟ ਕੰਪੀਟੀਸ਼ਨ, Ford and Amazon coming on one side and Tesla on one side and other car companies on one side. So it will be very interesting to watch Rivian. I have, ਜੇ ਮੈਂ ਝੂਠ ਬੋਲੂੰਗਾ ਜੇ ਮੈਂ ਕਹੂੰਗਾ ਕਿ ਹਾਂ Rivian ਦਾ ਆ ਟਾਰਗੇਟ ਹੋ ਸਕਦਾ ਕੱਲ ਨੂੰ ਜਾਂ ਪਰਸੋਂ ਨੂੰ, I have no clue. ਮੈਂ ਸੋਚਿਆ ਸੀ Rivian will drop down after the launch, but I think this is the first time I haven't shorted any stock. ਮੈਂ ਤੁਹਾਨੂੰ ਦੱਸ ਸਕਦਾ ਕਿ ਜਿੰਨੀ ਵਾਰ ਵੀ ਕੋਈ ਵੀ ਸਟਾਕ ਨਵਾਂ IPO ਹੋਇਆ, ਮੈਂ ਆਲਵੇਜ਼ ਸ਼ਾਰਟ ਕੀਤਾ ਆ, ਤੇ ਮੈਂ ਤੁਹਾਨੂੰ ਤਾਂ ਹੀ ਦੱਸਿਆ ਸੀਗਾ ਕਿ Rivian is the only one where I'm going to pre-invest. And I think I don't know, there was something in my head that was making me do that. ਤੇ ਮੈਂ ਸ਼ਾਰਟ ਨਹੀਂ ਕੀਤਾ ਪਹਿਲੀ ਵਾਰ, ਤੇ ਪਹਿਲੀ ਵਾਰ ਹੀ ਮੈਂ ਸਹੀ ਡਿਸੀਜਨ ਲਿਆ ਇਸ ਮਾਮਲੇ ਦੇ ਵਿੱਚ ਕਿ I think it's the first IPO I bought. So yeah, there's quite a lot of things ਜਿਹੜੀਆਂ ਦੇਖਣੀਆਂ ਪੈਣੀਆਂ, ਵਰਕਆਊਟ ਕਰਨੀਆਂ ਪੈਣੀਆਂ, ਬਿਕੋਜ਼ ਇਹਦੀ ਹਾਈਪ ਆ, ਦਿਸ ਇਜ਼ ਹਾਈਪ ਇਜ਼ ਵਾਟ ਵਰੀਜ਼ ਮੀ, ਕਿਉਂਕਿ ਇਹ ਸਟਾਕ ਵਧੀ ਜਾ ਸਕਦਾ, ਹੋ ਸਕਦਾ ਇਹ ਸਟਾਕ ਬਹੁਤ ਉੱਚਾ ਚੱਲ ਜਾਵੇ ਐਂਡ ਦੈਨ ਦੇਰ ਵਿਲ ਬੀ ਹਾਈ ਫਿਨਿਸ਼ ਐਂਡ ਦੇਰ ਵਿਲ ਬੀ ਪ੍ਰੋਫਿਟ ਟੇਕਿੰਗ ਹੈਪਨਿੰਗ, ਐਂਡ ਹੋ ਸਕਦਾ ਮੁੱਦੇ ਮੂੰਹ ਵੀ ਡਿਗੇ। ਸੋ ਇਸ ਕਰਕੇ ਬਹੁਤ ਇੰਪੋਰਟੈਂਟ ਆ, ਇਹਦੇ ਤੇ ਬਹੁਤ ਨਿਗਾਹ ਰੱਖਣੀ ਐਵਰੀ ਡੇ, ਤੇ ਮੇਬੀ $10 ਦਾ ਟਾਰਗੇਟ ਰੱਖੋ ਅਪ ਐਂਡ ਡਾਊਨ, ਕਿਉਂਕਿ ਇਟਸ ਕੁਆਇਟ ਵੋਲੇਟਾਈਲ ਐਟ ਦਾ ਮੂਮੈਂਟ। ਤੇ ਜਦੋਂ $10 ਦਾ ਟਾਰਗੇਟ ਰੱਖੋਗੇ, ਜੇ ਥੱਲੇ ਆਉਂਦਾ ਆ $10 ਹੋਰ ਜਿੱਥੋਂ ਹਾਈ ਫਰੋਮ ਦ ਡੇ ਹਾਈ, ਮੇਬੀ ਸਮਥਿੰਗ ਯੂ ਨੀਡ ਟੂ ਬੀ ਕੰਸੀਡਰ ਸੈਲਿੰਗ ਇਟ ਟੂ ਟੇਕ ਦ ਪ੍ਰੋਫਿਟ। ਤਾਂ ਪਰ ਹੱਲੇ ਬਿਕੋਜ਼ ਇਟਸ ਓਨਲੀ 1 ਵੀਕ ਓਲਡ ਸਟਾਕ ਹੈ ਨਾ, ਸੋ ਹੱਲੇ ਦੇਰ ਇਜ਼ ਨੋ ਇਨਫ ਡੇਟਾ ਟੂ ਪ੍ਰੈਡਿਕਟ ਕਿ ਇਹਦੇ ਨਾਲ ਹੋਣਾ ਕੀ ਆ, ਤੇ ਲੈਟਸ ਸੀ ਹਾਊ ਇਟਸ ਡੂਇੰਗ ਇਟ। That's what I think so, Sukh, as well. I think it should come back to 100, but I might be wrong. It might won't ever see 100 price, but it will be all depend on. PayPal is definitely a good buy. PayPal ਦੇ ਵਿੱਚ ਬਹੁਤ ਵੱਡੀ ਡਿਪ ਆਈ ਹੋਆ, so PayPal will be back up soon. So PayPal ਬਹੁਤ ਦੇਰ ਥੱਲੇ ਨਹੀਂ ਰਹਿ ਸਕਦਾ, because obviously I know they miss one part of their earnings, but again PayPal having a new deal with the Amazon as well, ਕਿਉਂਕਿ eBay ਤੋਂ ਇਹ ਸੈਪਰੇਟ ਹੋ ਗਈ ਸੀ PayPal, ਤੇ eBay ਵਾਲੇ ਨੇ ਆਪਣਾ ਪੇਮੈਂਟ ਸਿਸਟਮ ਲਾਂਚ ਕਰਤਾ, ਸੋ ਉਹਦੇ ਕਰਕੇ PayPal was going to get hit anyway. ਕਿਉਂਕਿ quite a lot of people ਜਿਹੜੇ ਲੋਕੀ eBay ਯੂਜ਼ ਕਰਦੇ, ਉਹਨਾਂ ਨੂੰ ਪਤਾ ਹੋਣਾ ਚਾਹੀਦਾ, ਬਿਜ਼ਨਸ ਸੈਲਰਸ ਜਿਹੜੇ ਆ, ਕਿ they don't use much PayPal through eBay now anymore. ਸੋ ਇਸ ਕਰਕੇ PayPal ਨੂੰ ਬਹੁਤ ਜ਼ਿਆਦਾ ਝਟਕਾ ਲੱਗਾ, ਸੋ they trying to lure Amazon now. ਸੋ Amazon ਨਾਲੋਂ ਉਹਨਾਂ ਨੇ ਧਿਆਨ ਕੀਤਾ ਆ, so hope so they will have a different business plan with Amazon, and especially ਉਹ already crypto ਦੇ ਵਿੱਚ involved ਹੋ ਚੁੱਕੇ ਆ PayPal. They already offering UK people to hold their cryptos within the accounts as well. So ਇਸ ਕਰਕੇ that's another thing to look into PayPal for future, for long term. Harjeet, if is anything comparing to Tesla, Lucid or Rivian, I always stand with Tesla, because Tesla first is already established, second ਇਹਨਾਂ ਨੇ ਸਿਰਫ ਆਪਣੀਆਂ 2 ਕਾਰਾਂ ਦੇ ਬਲਬੂਤੇ ਤੇ ਐਡਾ ਵੱਡਾ ਸਟਾਕ ਖੜਾ ਕਰ ਦਿੱਤਾ, ਇੰਨੀਆਂ ਵੱਡੀਆਂ ਫੈਕਟਰੀਆਂ ਖੜੀਆਂ ਕਰ ਲਈਆਂ,
and now they got 3 more big things coming. They got truck coming, ਸਭ ਜਿਹੜਾ ਇਹਨਾਂ ਦਾ ਵੱਡਾ ਟਰੱਕ ਆ, and they got pickup coming, pickup ਜਿਹੜਾ ਆਉਣ ਵਾਲਾ ਆ, and they got roadster coming, ਜਿਹੜੀ ਸਪੋਰਟਸ ਕਾਰ ਹੈ ਇਹਨਾਂ ਦੀ 2 ਸੀਟਰ। ਤੇ ਜਿਹੜੀ ਚੌਥੀ ਚੀਜ਼ ਆ ਹੋਰ ਜਿਹੜੀ ਆਈ ਥਿੰਕ ਇਹਨਾਂ ਤਿੰਨਾਂ ਤੋਂ ਪਹਿਲਾਂ ਆਊਗੀ ਇਸ ਐਕਸਪਲੇਡ ਜਿਹੜੀ ਇਹਨਾਂ ਨੇ ਦੁਬਾਰਾ ਰੈਨੋਵੇਟ ਨਵੀਂ ਡਿਜ਼ਾਈਨ ਕੀਤੀ ਸੀਗੀ। ਸੋ ਦੇ ਲਾਂਚਡ ਐਕਸਪਲੇਡ, ਬਟ ਨਾਓ ਦੇ ਵੇਟਿੰਗ ਫॉर ਇਟ ਐਕਸਪਲੇਡ ਟੂ ਬੀ ਲਾਂਚਡ ਐਸ ਵੈਲ। ਸੋ that will be something grabbing big share from I think ਜਦੋਂ ਇਹਨਾਂ ਦਾ ਜਿਹੜਾ ਪਿਕਅਪ ਟਰੱਕ ਆ ਉਹ ਲਾਂਚ ਹੋ ਗਿਆ, that will be grabbing a lot of share from all these pickup truck companies। ਉਹ ਜਿਹੜਾ ਪਿਕਅਪ ਟਰੱਕ ਆ, that's why Tesla taking time to make that product perfect। ਤੇ ਉਹਨਾਂ ਨੇ ਜਿੰਨਾ ਚਿਰ ਉਹ ਪ੍ਰੋਡਕਟ ਪਰਫੈਕਟ ਨਹੀਂ ਬਣਦਾ ਉਹਨਾਂ ਚਿਰ ਉਹਨਾਂ ਨੇ ਲਾਂਚ ਨਹੀਂ ਕਰਨਾ। ਸੋ ਦੈਟਸ ਵਾਈ ਦੇ ਡਿਲੇਡ ਇਟ ਟਵਾਈਸ ਆਲਰੇਡੀ। ਤੇ ਪ੍ਰੀ ਮਾਰਕੀਟ ਓਕੇ, ਆਈ ਥਿੰਕ ਮੈਨੂੰ ਕਾਫੀ ਲੋਕਾਂ ਨੇ ਰੀਸੈਂਟਲੀ ਕੁਐਸਚਨ ਕੀਤੇ ਆ ਪ੍ਰੀ ਮਾਰਕੀਟ ਆਫਟਰ ਮਾਰਕੀਟ। ਲੈਟਸ ਕਵਰ ਦੈਟ ਰਾਈਟ। I use two trading tools. I use Trade 212, ਪਰ Trade 212 ਜਿਹੜੇ ਨਵੇਂ ਇਨਵੈਸਟਰਸ ਆ they can't have it। But then the second option is MT5, ਜਿਹੜਾ ਮੈਂ MT5 ਯੂਜ਼ ਕਰਦਾ, ਮੈਂ ਲੈਗੇਸੀ FX ਦੇ ਨਾਲ ਯੂਜ਼ ਕਰਦਾ। ਇਸ 50 to 1 ਜਿਹੜੀ ਮੈਨੂੰ ਉਹਨਾਂ ਨੇ ਮਿਲਦੀ ਆ। ਤੇ ਫਿਊਲ ਤੇ ਗੋਲਡ ਤੇ ਇਸ 100 ਫਿਊਲ ਤੇ ਇਸ 100 to 1। ਸੋ ਉਹ ਤੇ ਵੱਡੀ ਲੀਵਰੇਜ ਹੈ ਫਿਊਲ ਦੇ ਉੱਤੇ। The reason I get I talk about ਪ੍ਰੀ ਮਾਰਕੀਟ ਇਜ਼ ਡਿਫਰੈਂਟ ਟਾਈਮਿੰਗਸ ਹੁੰਦੀ ਆ ਹਰੇਕ ਸੌਫਟਵੇਅਰ ਦੀ, ਹਰੇਕ ਐਕਸਚੇਂਜ ਤੇ ਜਿੱਥੇ ਤੁਸੀਂ ਟ੍ਰੇਡ ਕਰਦੇ ਆ। ਜਿੱਦਾਂ UK ਦਾ ਟਾਈਮ ਡਿਫਰੈਂਟ ਹੁੰਦਾ ਆ, ਅਮਰੀਕਾ ਦਾ ਟਾਈਮ ਡਿਫਰੈਂਟ ਹੁੰਦਾ ਆ, ਏਸ਼ੀਅਨ ਮਾਰਕੀਟਸ ਦਾ ਟਾਈਮ ਡਿਫਰੈਂਟ ਹੁੰਦਾ। ਪਰ ਇਹ ਤੁਹਾਡੀ ਐਪ ਦੇ ਉੱਤੇ ਡਿਪੈਂਡ ਕਰਦਾ ਕਿ ਵਿਲ ਦੇ ਲੈਟ ਯੂ ਟ੍ਰੇਡ ਬਿਫੋਰ ਐਕਚੁਅਲੀ ਦੈਟ ਕੰਟਰੀਜ਼ ਮਾਰਕੀਟ ਓਪਨ ਵੇਅਰ ਯੂ ਆਪਰੇਟਿੰਗ ਫਰੋਮ। ਜਿੱਦਾਂ ਹੁਣ ਮੈਂ UK 'ਚ ਆ, ਜੇ ਮੈਂ UK ਦੇ ਹਿਸਾਬ ਨਾਲ ਦੇਖਾਂ ਮੈਂ ਤਾਂ ਇਕੱਲਾ 9 ਤੋਂ 5 8:30 ਤੋਂ 4:30 ਹੀ ਟ੍ਰੇਡ ਕਰ ਸਕਦਾ। ਪਰ Trade 21 ਦੇ ਥਰੂ ਮੈਂ ਸਵੇਰ ਨੂੰ अर्ਲੀ ਸ਼ੁਰੂ ਹੋ ਜਾਂਦਾ, ਜਿੱਦਾਂ I can do fuel, gold and currency trades at night। ਪਰ Trade 21 ਦੇ ਉੱਤੇ ਜਿਹੜਾ ਨਾਈਟ ਮਾਰਜਨ ਆ ਏਸ਼ੀਅਨ ਮਾਰਕੀਟ ਜਦੋਂ ਓਪਨ ਹੁੰਦੀ ਆ is quite big। So I normally don't approach night on Trade 212 with stop losses at the small margin, ਕਿਉਂਕਿ ਕਈ ਵਾਰ ਇਦਾਂ ਹੁੰਦਾ ਕਿ small margin ਤੇ stop loss ਛੇਤੀ ਟ੍ਰਿਗਰ ਹੋ ਜਾਂਦੇ because of the big leverage। ਪਰ ਉਹ ਸਵੇਰ ਨੂੰ 8:30 ਜਦੋਂ ਯੂਰਪੀਅਨ ਮਾਰਕੀਟ ਓਪਨ ਹੁੰਦੀ ਆ ਉਦੋਂ ਉਹਨਾਂ ਦੀ ਲੀਵਰੇਜ ਸਹੀ ਹੋ ਜਾਂਦੀ ਆ। ਦੈਨ ਦੇ ਵਰਕ ਐਟ ਦਾ ਸਮੋਲ ਮਾਰਜਨ, ਜਿਹੜਾ ਬਾਈ ਐਂਡ ਸੈਲਿੰਗ ਜਿਹਨੂੰ ਆਪਾਂ ਕਹਿੰਦੇ ਆ। I think I did cover it in a training, ਮੈਨੂੰ ਵੀ ਜਿੱਤੇ ਭੁੱਲ ਗਿਆ ਹੁਣ। It's the margin between the buying and selling। ਸੋ ਜਿਹੜਾ ਬਾਈ ਲਾਈਨ ਹੁੰਦੀ ਆ ਐਂਡ ਜਿਹੜੀ ਸੈਲ ਲਾਈਨ ਹੁੰਦੀ ਆ ਗ੍ਰੀਨ ਤੇ ਰੈਡ ਲਾਈਨ ਜਾਂ ਬਲੂ ਤੇ ਰੈਡ ਲਾਈਨ, ਮੋਸਟਲੀ ਉਹ ਟ੍ਰੇਡ ਜਿਹੜਾ ਗੈਪ ਆ ਉਹ ਬਿਗ ਹੋ ਜਾਂਦਾ ਉਹਦਾ। ਸੋ ਇਸ ਕਰਕੇ ਰਾਤ ਨੂੰ ਬਟ ਦੈਨ ਜਿਹੜਾ MT5 ਆ, MT5 ਲੈਟ ਮੀ ਟ੍ਰੇਡ ਡੂ ਓਵਰਨਾਈਟ। ਇਹ MT5 ਜਿਹੜਾ 2 ਘੰਟੇ ਬੰਦ ਹੁੰਦਾ ਫॉर ਫਿਊਲ ਐਂਡ ਗੋਲਡ ਐਂਡ ਫੋਰੈਕਸ ਮਾਰਕੀਟ ਲਈ। ਤੇ ਬਾਕੀ ਕਿਉਂਕਿ ਫੋਰੈਕਸ ਮਾਰਕੀਟ ਇਜ਼ ਜਸਟ 24 ਮਾਰਕੀਟ ਆ, 24 days a week। ਤੇ ਉਹਦੇ ਕਰਕੇ MT5 ਦੇ ਉੱਤੇ ਇਹ ਯੂਜ਼ ਹੋ ਜਾਂਦਾ। ਪਰ ਸਟਾਕ ਪ੍ਰੀ ਮਾਰਕੀਟ ਜਾਂ ਆਫਟਰ ਮਾਰਕੀਟ MT5 ਤੇ ਨਹੀਂ ਕਰ ਹੁੰਦੇ। MT5 ਤੇ ਸਿਰਫ ਟਾਈਮ ਟੂ ਟਾਈਮ ਉਸ ਐਕਸਚੇਂਜ ਨਾਲ ਜਿਹਦੇ ਨਾਲ ਸਟਾਕ ਲਿੰਕਡ ਆ ਉਹਦੇ ਤੇ ਕਰ ਹੁੰਦੇ ਆ। ਪਰ Trade 212 ਤੇ ਇਟ ਲੈਟ ਮੀ ਡੂ ਸਮ ਟ੍ਰੇਡਸ ਐਟ ਡਿਫਰੈਂਟ ਟਾਈਮਸ। ਈਵਨ ਪ੍ਰੀ ਮਾਰਕੀਟ ਵੀ ਮੈਂ ਇਨਵੈਸਟ ਕਰਦਾ ਜਾਂ ਆਫਟਰ ਮਾਰਕੀਟ ਵੀ। ਈਵਨ ਜਦੋਂ ਅਮਰੀਕਨ ਮਾਰਕੀਟ ਬੰਦ ਹੋ ਗਈ ਇਟ ਸਟਿਲ ਲੈਟ ਮੀ ਇਨਵੈਸਟ ਔਰ ਸੈਲ ਸਮ ਸਟਾਕ। ਤੇ ਇਦਾਂ ਹੁੰਦਾ। ਇਹ ਸੌਫਟਵੇਅਰ ਦਾ ਡਿਫਰੈਂਸ ਹੁੰਦਾ ਹਰੇਕ ਸੌਫਟਵੇਅਰ। ਜਿਹੜਾ ਪ੍ਰੀ ਮਾਰਕੀਟ ਹੁੰਦਾ ਜਦੋਂ ਕੋਈ ਵੀ ਮਾਰਕੀਟ ਓਪਨ ਹੋਣ ਤੋਂ ਪਹਿਲਾਂ ਦਾ ਜਿਹੜਾ ਕਿ ਟਾਈਮ ਹੁੰਦਾ ਆ, ਜਿੱਦਾਂ UK ਦੀ ਮਾਰਕੀਟ 8:30 ਸ਼ੁਰੂ ਹੁੰਦੀ ਆ। ਸੋ ਜਿੰਨਾ ਵੀ 8:30 ਤੋਂ ਪਹਿਲਾਂ ਸਟਾਕ ਦੇ ਵਿੱਚ ਫਲਕਚੁਏਸ਼ਨ ਹੁੰਦੀ ਆ, ਵੋਲੇਟਿਲਿਟੀ ਹੁੰਦੀ ਆ, ਉਹਨੂੰ ਪ੍ਰੀ ਮਾਰਕੀਟ ਕਹਿੰਦੇ ਆ। ਉਹ ਜਿਹੜੀ ਫਲਕਚੁਏਸ਼ਨ ਆ ਉਹ ਹੋ ਸਕਦੀ ਆ ਥਰੂ ਏਸ਼ੀਅਨ ਮਾਰਕੀਟ, ਕਿਉਂਕਿ ਉਸ ਵੇਲੇ ਏਸ਼ੀਅਨ ਮਾਰਕੀਟ ਓਪਨ ਹੁੰਦੀ ਆ। ਸੋ ਜਿਹੜੇ ਲੋਕੀ ਏਸ਼ੀਆ ਦੇ ਵਿੱਚੋਂ UK ਦੇ ਸ਼ੇਅਰ ਬਾਏ ਕਰ ਰਹੇ ਆ, ਦੇ ਡਰਾਈਵ ਦੈਟ ਪ੍ਰਾਈਸ ਡਿਫਰੈਂਸ। ਤੇ ਆਫਟਰ ਮਾਰਕੀਟ ਹੁੰਦੀ ਹੈ ਜਦੋਂ ਮਾਰਕੀਟ ਬੰਦ ਹੋ ਜਾਂਦੀ ਹੈ। ਜਿੱਦਾਂ UK ਦੀ ਮਾਰਕੀਟ 4:30 ਬੰਦ ਹੋ ਜਾਂਦੀ ਆ। ਸੋ 4:30 ਬੰਦ ਹੋਣ ਤੋਂ ਬਾਅਦ ਜਿੰਨੇ ਵੀ UK ਦੇ ਸ਼ੇਅਰਾਂ ਦੇ ਵਿੱਚ ਆਫਟਰ ਮਾਰਕੀਟ ਜਿਹੜੀ ਪ੍ਰਾਈਸ ਚੇਂਜਸ ਹੁੰਦੇ ਆ ਉਹ ਦੇ ਵਿਲ ਬੀ ਡਨ ਬਾਏ ਅਮਰੀਕਨ ਮਾਰਕੀਟ, ਕਿਉਂਕਿ ਅਮਰੀਕਨ ਮਾਰਕੀਟ 8:30 9 ਵਜੇ ਤਾਈਂ ਖੁੱਲੀ ਰਹਿੰਦੀ ਰਾਤ ਦੇ UK ਦੇ। ਪਰ ਉਹ ਮੈਨੂੰ ਹੁਣ USA ਦਾ ਟਾਈਮ ਨਹੀਂ ਪਤਾ। ਆਈ ਥਿੰਕ 4:30 5 ਵਜੇ ਸ਼ਾਇਦ ਬੰਦ ਹੁੰਦੀ ਹੋਗੀ ਉੱਥੇ। ਸੋ ਦੇ ਡਰਾਈਵ UK ਸਟਾਕ।
ਤੇ ਜਿਹੜਾ ਅਮਰੀਕਾ ਦਾ ਸਟਾਕ ਆ ਪ੍ਰੀ ਮਾਰਕੀਟ ਯੂਕੇ ਐਂਡ ਯੂਰਪੀਅਨ ਮਾਰਕੀਟਸ ਜਿਹੜੀਆਂ ਆ, ਕਿਉਂਕਿ ਅਸੀਂ अर्ਲੀ ਓਪਨ ਹੋ ਜਾਂਦੇ ਆ, ਅਮਰੀਕਾ ਦੀ ਮਾਰਕੀਟ ਲੇਟ ਓਪਨ ਹੁੰਦੀ ਹੈ। ਸੋ ਜਿੰਨਾ ਵੀ ਟੈਸਲਾ ਦਾ ਸਟਾਕ ਆ, ਪੇਪਾਲ ਜਾਂ ਹੋਰ ਵੀ ਫੇਸਬੁੱਕ ਵਗੈਰਾ ਦਾ ਸਟਾਕ ਆ, ਉਹ ਅਸੀਂ ਯੂਕੇ ਤੋਂ ਖਰੀਦ ਸਕਦੇ ਹਾਂ, ਬਿਕੋਜ਼ ਸਾਡੀ ਟਾਈਮਿੰਗ ਡਿਫਰੈਂਟ ਆ। ਤੇ ਉਹ ਫਿਰ ਜਦ ਤੱਕ ਦੁਪਹਿਰਾ ਆਉਂਦਾ, ਜਦ ਤੱਕ ਯੂਐਸਏ ਦੀ ਮਾਰਕੀਟ ਓਪਨ ਹੁੰਦੀ, ਜਾਨੂੰ ਸਾਨੂੰ ਪਤਾ ਲੱਗ ਜਾਂਦਾ ਕਿ ਇਹ ਸਟਾਕ ਜਿਹੜੀ ਆ ਡਾਇਰੈਕਸ਼ਨ ਕੀ ਆ। ਇਹ ਪ੍ਰੀ ਮਾਰਕੀਟ ਯੂਕੇ ਦੇ ਵਿੱਚੋਂ ਜਿਹੜੇ ਵੀ ਜਾਂ ਯੂਰਪੀਅਨ ਇਨਵੈਸਟਰਸ ਆ, ਉਹਨਾਂ ਨੇ ਕਿੱਦਾਂ ਇਹਨੂੰ ਡਰਾਈਵ ਕੀਤਾ ਸਾਰਾ ਦਿਨ। ਸੋ ਦਿਸ ਇਜ਼ ਹਾਊ ਯੂ ਡਿਫਾਈਨ ਇਹ ਸਾਰੀਆਂ ਮਾਰਕੀਟਸ ਡਿਫਰੈਂਟ ਹੁੰਦੀਆਂ, ਪ੍ਰੀ ਮਾਰਕੀਟ ਐਂਡ ਆਫਟਰ ਮਾਰਕੀਟ। ਇਹ ਡਿਪੈਂਡ ਕਰਦਾ ਕਿ ਉਹਨਾਂ ਦੇ ਬੰਦ ਹੋਣ ਤੋਂ ਬਾਅਦ ਕਿਹੜੀ ਵਰਲਡ ਦੀ ਕਿਹੜੇ ਪਾਸੇ ਮਾਰਕੀਟ ਓਪਨ ਹੋਣ ਵਾਲੀ ਹੈ। So normally Asian markets, they don't drive big difference in American shares or European shares, ਪਰ ਜਿਹੜੀਆਂ European ਤੇ American markets ਹੈ, they drive a big massive difference in shares between each other. So ਇਹਨਾਂ ਦੇ ਜ਼ਿਆਦਾ ਬਹੁਤ ਡਿਫਰੈਂਸ ਹੁੰਦਾ। ਇਸੇ ਕਰਕੇ ਜਦੋਂ ਕਈ ਵਾਰ ਆਪਾਂ ਸੰਡੇ ਵੀ ਓਪਨ ਹੁੰਦੇ ਆ, ਜਿੱਦਾਂ ਹੁਣ ਵੀ let me see, ਜਿੱਦਾਂ ਹੁਣ ਡਾਓ ਜੋਨਸ ਜਿਹੜਾ ਆ ਆਫਟਰ ਮਾਰਕੀਟ ਇਜ਼ ਅਪ 0.50%, ਗੋਲਡ ਜਿਹੜਾ ਆ ਇਸ ਡਾਊਨ 1864 ਤੇ ਆ, ਕਰੂਡ ਜਿਹੜਾ ਆ 0.8068 ਤੇ ਆ, ਸੋ ਇਟਸ ਡਾਊਨ 0.98%। ਸੋ ਇਦਾਂ ਤੁਸੀਂ ਇਹ ਪਹਿਲਾਂ ਦੇਖ ਸਕਦੇ ਹੁੰਦੇ ਆ। ਤੁਸੀਂ ਕਿਸੇ ਵੀ ਸੀਕਿੰਗ ਗੱਲਬਾਤ ਤੇ ਜਾ ਸਕਦੇ ਆ, ਫਿਨਵਿਸ ਤੇ ਜਾ ਸਕਦੇ ਆ, ਜਿੱਥੇ ਤੁਸੀਂ ਪ੍ਰੀ ਐਂਡ ਆਫਟਰ ਮਾਰਕੀਟ ਸਿੰਪਲ ਜਿਹਾ ਆ। ਗੂਗਲ, ਇਫ ਯੂ ਜਸਟ ਸਰਚ ਗੂਗਲ ਸਟਾਕ ਪ੍ਰੀ ਮਾਰਕੀਟ, ਕੋਈ ਵੀ ਸਟਾਕ ਦਾ ਨਾਮ ਪਾ ਕੇ, ਜਿੱਦਾਂ ਟੈਸਲਾ ਐਂਡ ਦੈਨ ਟਾਈਪ ਸਟਾਕ, Palantir and then type stock, so ਉਹਦੇ ਨਾਲ ਤੁਹਾਨੂੰ ਜਿਹੜੀ ਐਕਚੁਅਲੀ ਮੈਂ ਤੁਹਾਨੂੰ ਦਿਖਾਉਣਾ ਹੀ ਆ। ਲੈਟਸ ਸ਼ੋ ਯੂ ਲਾਈਵ। ਸੌਰੀ YouTube ਵਾਲਿਓ, ਆਈ ਥਿੰਕ ਆਈ ਵੋਂਟ ਬੀ ਏਬਲ ਟੂ ਸ਼ੋ ਯੂ ਗਾਇਜ਼, ਪਰ ਮੈਂ ਇਹ ਵੀਡੀਓ ਜਿਹੜੀ ਆ ਟਿਕਟੋਕ ਵਾਲੀ, ਜਿੱਦਾਂ ਮੈਂ ਲਾਸਟ ਟਾਈਮ ਕੀਤਾ ਸੀ, ਆਈ ਵਿਲ ਅਪਲੋਡ ਇਟ ਔਨ। ਸੋ ਜਿੱਦਾਂ ਆਪਾਂ ਰਿਵੀਅਨ ਦਾ ਸਟਾਕ ਹੀ ਆ ਫੋਰ ਐਗਜ਼ਾਮਪਲ, ਯਾ ਸੋ ਆ ਰਿਵੀਅਨ ਦਾ ਸਟਾਕ ਆ। ਸੋ ਆ ਜਿਹੜੀ ਗ੍ਰੀਨ ਬਾਰ ਆ ਜਿਹੜਾ ਇੱਕ ਦਿਨ ਦਾ ਸਟਾਕ ਆ, ਰਾਈਟ, ਇਹ ਜਦੋਂ ਬੰਦ ਹੋਇਆ ਸੀਗਾ ਰਿਵੀਅਨ ਦਾ ਸਟਾਕ। ਸੋ ਆ ਫਰਾਈਡੇ ਦੀ ਪ੍ਰਾਈਸ ਆ। ਸੋ ਫਰਾਈਡੇ ਜਦੋਂ 4:30 ਜਦੋਂ ਮਾਰਕੀਟ ਬੰਦ ਹੋਈ ਆ, ਤੇ ਉਸ ਤੋਂ ਬਾਅਦ ਦਿਸ ਇਜ਼ ਬੀਨ ਡਰਿਵਨ ਬਾਈ ਆਫਟਰ ਇਨਵੈਸਟਮੈਂਟ ਜਿਹੜੀਆਂ ਬੰਦੇ ਪਿਓ। ਵੀਕਐਂਡ ਸੀਗਾ, ਪਰ ਬਹੁਤ ਸਾਰੇ ਜਿਹੜੇ ਪਲੇਟਫਾਰਮਸ ਆ, ਦੇ ਲੈਟ ਯੂ, ਬਹੁਤ ਸਾਰੀਆਂ ਜਿਹੜੇ ਵੇਲਸ ਆ, they use different platforms to invest into, so this is what been driven after a weekend ਦਾ ਜਿਹੜਾ ਡਰਾਈਵ ਆ, ਉਹਦੇ ਕਰਕੇ ਸਟਾਕ ਪ੍ਰੋਡਕਸ਼ਨ ਜਿੰਨੀਆਂ ਵੀ all around the world ਲੋਕਾਂ ਨੇ ਇਨਵੈਸਟ ਕੀਤਾ ਰਿਵੀਅਨ ਦੇ ਵਿੱਚ, that's what driving ਰਿਵੀਅਨ ਸ਼ੇਅਰ ਪ੍ਰਾਈਸ। ਸੋ ਆ ਜਿਹੜੀ ਸ਼ੇਅਰ ਪ੍ਰਾਈਸ ਹੈ $132.20 ਆ ਰਿਵੀਅਨ ਹੁਣ, ਠੀਕ ਆ। ਸੋ ਜਿਨ੍ਹਾਂ ਨੂੰ ਜੇ ਕਿਸੇ ਨੂੰ ਵੀ ਪ੍ਰੀ ਇਨਵੈਸਟ ਮੀਨਸ ਜੇ ਕਿਸੇ ਨੂੰ ਵੀ $60 ਦੇ $65 ਦੇ ਹਿਸਾਬ ਨਾਲ ਵੀ ਮਿਲਿਆ ਆ ਸਟਾਕ, ਈਵਨ 65 ਹੈ ਨਾ, $66 ਦੇ ਹਿਸਾਬ ਨਾਲ ਮਿਲਿਆ ਆ ਸਟਾਕ, and they had already doubled their money on Rivian stock. So this is what in 1 week, I don't know where else you can get. So ਇਦਾਂ ਤੁਸੀਂ ਗੂਗਲ ਦੇ ਵਿੱਚ ਕੋਈ ਵੀ ਸਟਾਕ, ਕੋਈ ਕਿਸੇ ਵੀ ਕੰਪਨੀ ਦਾ ਨਾਮ ਪਾ ਕੇ, then you can type stock, so it will tell you all their pre-market and after-market price ਜਿਹੜੀ ਉਹਨਾਂ ਦੀ ਆ। Stuck in Palantir? Sorry, I don't understand Singh or Kaurji. What do you mean stuck in Palantir? Palantir is a good stock, but obviously Palantir ਜਿਹੜਾ stock ਹੈ, ਇਹਦੇ ਚ $5 to $7 ਦੀ movement ਆ। So if you so for example, let me see what's the rate. So Palantir, so you can see in last 1 month Palantir $26 ਤੇ ਜਾ ਕੇ ਹੁਣ ਵਾਪਸ $22 ਤੇ ਪਹੁੰਚ ਗਿਆ। So that's $5 literally difference. So a common movement ਹੈ Palantir ਦੇ ਵਿੱਚ। The reason is Palantir being controlled by short sellers a lot. So Palantir ਤੋਂ ਵਿੱਚ ਜਿਹੜੀ ਸਾਰਿਆਂ ਨੂੰ best strategy ਆ, you can keep hold on to it, $22 ਦਾ buy ਕਰਕੇ long term, because there will be a time when short sellers will get out of it. ਪਰ ਜੇ ਤੁਸੀਂ ਨਹੀਂ ਵੇਟ ਕਰਨੀ, when it goes to above 26, try to take profits. ਜਦੋਂ ਤੁਹਾਨੂੰ ਲੱਗਦਾ ਕਿ $4-5 ਦੀ ਇਨਕਰੀਮੈਂਟ ਹੋ ਗਈ ਹੈ ਇਹਦੇ ਚ Palantir ਦੇ ਵਿੱਚ, then just try to get out of it, take the profits. This is the best way to approach Palantir. ਜੇ ਜਿਹੜੇ ਲੋਕੀ ਕਹਿੰਦੇ ਆ ਕਿ ਹਾਂ they already bought it expensive, ਮਤਲਬ ਜਦੋਂ ਇਹ $26 ਦੇ ਪਹੁੰਚਿਆ ਸੀਗਾ, they bought it more expensive than $26,
ਬਿਕੋਜ਼ ਇਨ ਪਾਸਟ $28 ਚ ਵੀ ਪਹੁੰਚਿਆ, ਸਟਾਰਟ ਆਫ ਅਕਤੂਬਰ ਪਹੁੰਚਿਆ ਸੀ $28 ਤੇ ਵੀ। ਜੇ ਫੇਰ ਵੀ ਕਿਸੇ ਨੂੰ ਇਹ ਲੱਗਦਾ ਕਿ ਉਹਨਾਂ ਨੇ ਰੋਂਗ ਪ੍ਰਾਈਸ ਤੇ ਬਾਏ ਕੀਤਾ ਆ, ਵਾਟ ਯੂ ਕੈਨ ਡੂ ਇਜ਼ ਜਦੋਂ ਇਹ ਪ੍ਰਾਈਸ ਡਾਊਨ ਹੁੰਦੀ ਆ, ਯੂ ਕੈਨ ਬਾਏ ਇਟ, ਇਹਨੂੰ ਪੈਲੈਂਟੀਅਰ ਨੂੰ ਇਸ ਪ੍ਰਾਈਸ ਤੇ ਬਾਏ ਕਰਕੇ ਆਪਣੀ ਐਵਰੇਜ ਪ੍ਰਾਈਸ ਡਾਊਨ ਕਰ ਲਓ, ਕਿ ਬ੍ਰਿੰਗ ਯੂਰ ਐਵਰੇਜ ਪ੍ਰਾਈਸ ਡਾਊਨ ਅੰਡਰ 25 24 ਮੇਬੀ। ਸੋ ਦੈਟਸ ਦ ਓਨਲੀ ਵੇ ਯੂ ਕੈਨ ਗੈਟ ਇਟ ਆਊਟ when it goes more increased, right? ਵਿਸ਼ ਦੀ ਨਿਊਜ਼ ਇਹ ਆ ਕਿ ਵਿਸ਼ ਵਾਲਿਆਂ ਨੇ ਜਿਹੜਾ ਦ ਰੀਜ਼ਨ ਇਹਨਾਂ ਦਾ ਸਟਾਕ ਜੰਪ ਕੀਤਾ ਹੈ, ਜਿਹੜਾ ਇਹਨਾਂ ਦਾ CEO ਸੈਕ ਕੀਤਾ ਹੈ ਵਿਸ਼ ਵਾਲਿਆਂ ਨੇ, ਆਈ ਥਿੰਕ ਹੀ ਵਾਸ ਹੈਵਿੰਗ ਅ ਬਿਟ ਰਫ ਰਾਈਡ ਥਰੂ ਦ ਕੰਪਨੀ, ਸੋ ਉਹਦੇ ਕਰਕੇ ਵਿਸ਼ ਦੀ ਜਿਹੜੀ ਕੰਟੀਨਿਊਸਲੀ ਇਜ਼ ਮਿਸਿੰਗ ਇਸ ਟਾਰਗੇਟ। ਸੋ ਇਸ ਵਾਰ ਜਦੋਂ ਉਹਨਾਂ ਨੇ ਮਿਸ ਕੀਤਾ ਤਾਂ ਦੇ ਡਿਸਾਈਡਡ ਟੂ ਗੈਟ ਰਿਡ ਆਫ ਦ Wish, the CEO. So they haven't got any replacement. So until they haven't got replacement, this current CEO still we carry on. ਪਰ ਇਹਦੇ ਚ ਪੋਜ਼ਿਟਿਵ ਨਿਊਜ਼ ਇਹ ਸੀ ਕਿਉਂਕਿ ਉਹਨਾਂ ਨੇ ਸੈਕ ਕਰਤਾ, ਸੋ ਇਨਵੈਸਟਰਸ ਥਿੰਕ ਕਿ ਜਦੋਂ ਤੁਸੀਂ ਕਿਸੇ ਵੀ ਕੰਪਨੀ ਦੇ ਵਿੱਚ ਉਹਨਾਂ ਦੀ ਮੈਨੇਜਮੈਂਟ ਚੇਂਜਸ ਹੁੰਦੇ ਆ, ਸੋ ਨਿਊ ਮੈਨੇਜਮੈਂਟ ਡਰਾਈਵ ਦ ਬਿਜ਼ਨਸ ਟੁਵਰਡਸ ਪੋਜ਼ਿਟਿਵ, ਸੋ ਦੇ ਡੂ ਬ੍ਰਿੰਗ ਚੇਂਜਸ ਟੂ what the mistakes done by old management, so they rectify those mistakes, ਤੇ ਉਹਨਾਂ ਨੇ ਉਹ ਬਿਜ਼ਨਸ ਵਧਾਉਂਦੇ ਹੁੰਦੇ ਆ। So this is what investors are expecting. So which stock can be jumped more, ਤੇ ਹੋ ਸਕਦਾ ਥੱਲੇ ਵੀ ਆ ਜਾਵੇ, ਕਿਉਂਕਿ ਇਹ ਸ਼ੌਕ ਆ ਵਿਸ਼ ਦੇ ਲਈ ਹੱਲੇ ਵੀ, ਕਿ ਜਿਹੜਾ ਬੰਦਾ ਜਿਹੜਾ CEO ਸੈਕ ਕੀਤਾ, ਹੀ ਇਜ਼ ਦ ਐਕਚੁਅਲੀ ਹੂ ਬਿਲਟ ਅਪ ਦ ਵਿਸ਼, ਯੂ ਨੋ, ਉਹਨੇ ਉਹ ਬਿਲਟ ਕੀਤੀ ਆ ਵਿਸ਼ ਦੀ ਕੰਪਨੀ। ਸੋ ਦੇ ਆਲ ਅਰਾਊਂਡ ਦ ਵਰਲਡ ਐਟ ਦ ਮੋਮੈਂਟ ਵਿਸ਼। ਤੇ ਸੋ ਇਹ ਸਾਰਿਆਂ ਨਾਲੋਂ ਵੱਡੀ ਚੀਜ਼ ਇਹੀ ਆ ਕਿ ਵਿਸ਼ ਦੇ ਸਟਾਕ ਦੇ ਉੱਤੇ ਬਹੁਤ ਧਿਆਨ ਦੇ ਨਾਲ ਨਿਗਾਹ ਰੱਖਣ ਦੀ ਲੋੜ ਆ। ਸੋ ਇਫ ਯੂ ਮੇਕਿੰਗ ਅ ਪ੍ਰੋਫਿਟ $5 ਤੇ ਬਾਏ ਕਰਕੇ ਰੱਖ ਸਕਦੇ ਆ, ਐਂਡ ਵਾਂਸ ਇਟਸ ਗੋ ਟੂ 8 9 10 ਯੂ ਹੈਪੀ ਟੂ ਸੈਲ ਇਟ, ਔਰ ਯੂ ਵਾਂਟ ਟੂ ਹੋਲਡ ਇਟ, ਤੁਸੀਂ ਆਪਣਾ ਪ੍ਰੋਫਿਟ ਕਰ ਲਓ। ਮੈਂ ਹੁਣੇ ਕਿਸੇ ਨਾਲ ਗੱਲ ਕਰਦਾ ਸੀ ਅਰਲੀਅਰ ਫੋਨ ਦੇ ਉੱਤੇ, ਤੇ ਉਹਨਾਂ ਨੇ ਬੜੀ ਸੋਹਣੀ ਗੱਲ ਕਹੀ ਕਿ ਵੈਨ ਯੂ ਸੀ ਦ ਮਨੀ, ਯੂ ਨੋ, ਟੇਕ ਦ ਮਨੀ। ਸੋ ਦੈਟਸ ਇਟ, ਦਿਸ ਇਜ਼ ਵਾਟ ਇਟਸ ਆਲ ਅਬਾਊਟ। ਜਦੋਂ ਤੁਸੀਂ ਪ੍ਰੋਫਿਟ ਦੇਖਦੇ ਆ, ਟਰਾਈ ਕਰਿਆ ਕਰੋ ਆਪਣੇ ਥੋੜੇ ਪ੍ਰੋਫਿਟ ਕੱਢਣ ਦੀ। ਇਫ ਯੂ ਆਰ ਅ ਸਮਾਲ ਇਨਵੈਸਟਰ, ਟਰਾਈ ਟੂ ਟੇਕ ਸਮਾਲ ਪ੍ਰੋਫਿਟਸ। ਐਜ਼ ਅ ਬਿਗ ਇਨਵੈਸਟਰਸ ਉਹ ਡਿਫਰੈਂਟ ਤਰੀਕੇ ਨਾਲ ਉਹਨਾਂ ਦਾ ਅਪਰੋਚ ਹੁੰਦਾ ਆ। ਦੇ ਗੋਟ ਟਾਰਗੇਟਸ ਕਿ ਉਹਨਾਂ ਨੇ ਕਿਸ ਟਾਰਗੇਟ ਤੇ ਜਾ ਕੇ ਸਟਾਕ ਵੇਚਣਾ ਆ, ਬਿਕੋਜ਼ ਦੇ ਕੈਨ ਹੋਲਡ ਔਨ ਟੂ ਦ ਲੌਂਗਰ ਪੋਜੀਸ਼ਨਸ ਲੌਂਗ ਟਾਈਮ। ਪਰ ਜਿਹੜੇ ਛੋਟੇ ਇਨਵੈਸਟਰਸ ਹੁੰਦੇ ਆ, ਦੇ ਵਾਂਟ ਟੂ ਬੀ ਹੈਪੀ, ਦੇ ਵਾਂਟ ਟੂ ਸੀ ਦ ਪ੍ਰੋਫਿਟ। ਸੋ ਮੇ ਈਵਨ $10 ਦਾ, $20 ਦਾ, $50 ਦਾ ਪ੍ਰੋਫਿਟ ਵੀ ਬਣਦਾ ਆ, 1000 ਦਾ ਹੀ ਬਣਦਾ, 100 ਦਾ ਬਣਦਾ, ਜਿੰਨਾ ਪ੍ਰੋਫਿਟ ਬਣਦਾ, ਟਰਾਈ ਟੂ ਟੇਕ ਸਮ ਪ੍ਰੋਫਿਟ ਔਨ ਸਮ। every week target ਰੱਖ ਲਓ ਕਿ ਮੈਂ ਇਸ ਵੀਕ ਇਸ ਸਟਾਕ ਤੇ ਪ੍ਰੋਫਿਟ ਲੈਣਾ ਹੈ, ਐਂਡ ਦੈਨ देयर विल बी always a dip ਆਉਂਦੀ ਹੁੰਦੀ ਆ। ਹੁਣ I think market is very hyped up at the moment, so dip is due and big crash is due. So I think in November might see something happening to the market। ਇੱਕ ਅੱਧੀ ਵਾਰ ਹਲੇ ਜਿੱਥੇ ਤੱਕ ਮੈਨੂੰ ਅੰਦਾਜ਼ਾ ਸੀਗਾ, ਮੈਂ ਇਨਫਲੇਸ਼ਨ ਤੋਂ ਡਰਦਾ ਸੀਗਾ ਕਿ ਮੇਰੇ ਹਿਸਾਬ ਨਾਲ ਇਨਫਲੇਸ਼ਨ could have driven the market down। ਪਰ ਐਕਚੁਅਲੀ ਜਿਹੜੀ ਇਨਫਲੇਸ਼ਨ ਆ, ਜਿੱਦਾਂ ਤੁਸੀਂ ਪਹਿਲਾਂ ਵੀ ਦੇਖਿਆ ਕਿ ਅੱਗੇ ਇਨਫਲੇਸ਼ਨ ਦੇ ਡਰ ਨਾਲ ਕਿੱਦਾਂ ਮਾਰਕੀਟ ਦੇ ਵਿੱਚ ਕ੍ਰੈਸ਼ ਆਉਂਦਾ ਹੁੰਦਾ ਸੀ, ਪਰ ਐਕਚੁਅਲੀ ਜਦੋਂ ਅਮਰੀਕਨਾਂ ਨੇ ਇਨਫਲੇਸ਼ਨ ਫਿਗਰਸ ਰਿਲੀਜ਼ ਕੀਤੀਆਂ, ਇਨਫਲੇਸ਼ਨ ਵਾਸ ਅਬਵ 6, ਜਿਹੜੀ 30 ਸਾਲ ਦੇ ਵਿੱਚ ਅੱਜ ਤੱਕ ਦੀ ਸਾਰਿਆਂ ਨਾਲੋਂ ਜ਼ਿਆਦਾ ਵੱਡੀ ਇਨਫਲੇਸ਼ਨ ਫਿਗਰ ਸੀਗੀ। ਤੇ ਪਲੱਸ ਯੂਰਪ ਐਂਡ ਯੂਕੇ ਦੀਆਂ ਇਨਫਲੇਸ਼ਨ ਫਿਗਰਸ ਇਸ ਵੀਕ ਆਉਣੀਆਂ ਆ। 17 ਨਵੰਬਰ ਨੂੰ ਮੈਂ ਆਪਣੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਪਾਇਆ ਹੋਇਆ ਆਲਰੇਡੀ। ਸੋ ਜੇ ਤੁਸੀਂ ਨਹੀਂ ਟੈਲੀਗ੍ਰਾਮ ਦੇ ਗਰੁੱਪ ਦੇ ਵਿੱਚ ਹੈਗੇ, ਯੂ ਕੈਨ ਜੁਆਇਨ। ਉਹਦੇ ਚ ਮੈਂ ਪਾਈ ਆ ਡੇਟ ਕਿ ਆਈ ਥਿੰਕ 17 ਨੂੰ ਆ। ਇਫ ਯੂ ਆਮ ਸ਼ੋਰ ਇਟਸ 17, ਪਰ ਤੁਸੀਂ ਜਿਹੜਾ ਇਕਨੋਮਿਕ ਕੈਲੰਡਰ ਹੁੰਦਾ ਉਹਦੇ ਤੇ ਜਾ ਕੇ ਦੇਖ ਸਕਦੇ ਆ। ਸੋ ਯੂਰਪ ਐਂਡ ਯੂਕੇ ਦੀਆਂ ਇਨਫਲੇਸ਼ਨ ਫਿਗਰਸ ਹੋਣੀਆਂ। ਸੋ the point is, ਜੇ Europe and in UK ਦੀਆਂ inflation figures are same as USA, very high up, it can shock the market for temporary purposes। But then again, if you look at it other way around, as an investor, ਜਦੋਂ as an investor ਤੁਸੀਂ ਜਦੋਂ inflation figures ਦੇਖਦੇ ਆ, people ਜਿਹੜੀਆਂ ਬਹੁਤ ਵੱਡੀਆਂ ਕੰਪਨੀਆਂ ਦੇ create hype ਕਿ ਇਨਫਲੇਸ਼ਨ ਵਧੀਆ, ਚੀਜ਼ਾਂ ਮਹਿੰਗੀਆਂ ਹੋ ਜਾਣੀਆਂ, ਇਨਵੈਸਟਮੈਂਟ ਘੱਟ ਜਾਣੀਆਂ। ਬਟ ਐਜ਼ ਅ ਇਨਵੈਸਟਰ, ਹਾਊ ਆਈ ਲੁੱਕ ਐਟ ਇਟ, ਕਿ ਜਦੋਂ ਕੋਈ ਵੀ ਚੀਜ਼ ਇਨਫਲੇਸ਼ਨ ਵੱਧਦੀ ਆ, ਮੀਨਸ ਪ੍ਰਾਈਜ਼ਾਂ ਵੱਧਦੀਆਂ। ਪ੍ਰਾਈਜ਼ਾਂ ਕਾਹਨਾਂ ਵੱਧਦੀਆਂ ਆ? ਪ੍ਰੋਡਕਟਸ ਦੇ ਨਾਲ, ਜਿਹੜੇ ਪ੍ਰੋਡਕਟਸ ਅਸੀਂ ਖਰੀਦਦੇ ਆ। ਜੇ ਅਸੀਂ ਪ੍ਰੋਡਕਟ ਦੀ ਪ੍ਰਾਈਸ ਵੱਧਦੀ ਆ, ਮੀਨਸ ਕਿ ਉਹ ਕੰਪਨੀ ਨੇ ਜਿਹੜਾ ਉਹਨਾਂ ਦੇ ਉੱਤੇ ਐਕਸਟਰਾ ਖਰਚਾ ਪਿਆ, ਜਾਂ ਇਲੈਕਟ੍ਰਿਸਿਟੀ ਬਿੱਲ ਵਧਣ ਦਾ, ਜਾਂ ਹੋਰ ਚੀਜ਼ਾਂ ਦਾ, ਉਹਨਾਂ ਨੇ ਉਹ ਖਰਚਾ ਜਿਹੜਾ ਪਾਸ ਔਨ ਟੂ ਕਸਟਮਰ, ਤੇ ਉਹ ਕਸਟਮਰ ਜਿਹੜਾ ਆ ਐਂਡ ਅਪ ਟੇਕਿੰਗ ਔਨ ਟੂ ਦੈਟ ਐਕਸਪੈਂਸ। ਉਹ ਕਸਟਮਰ ਪੇ ਕਰਦਾ ਆ ਉਸ ਐਕਸਪੈਂਸ ਨੂੰ, ਕੰਪਨੀਆਂ ਨਹੀਂ ਪੇ ਕਰਦੀਆਂ। ਸੋ ਕੋਈ ਵੀ ਇਨਫਲੇਸ਼ਨ ਆ, ਜਨਰਲ ਪਬਲਿਕ ਗੈਟ ਅਫੈਕਟਡ, ਨਾਟ ਥੀਸ ਬਿਗ ਕੰਪਨੀ, ਬਿਕੋਜ਼ ਜੇ
ਕੱਲ੍ਹ ਨੂੰ ਪੈਟਰੋਲ ਦੀ ਪ੍ਰਾਈਸ ਵੱਧ ਗਈ, ਡੀਜ਼ਲ ਦੀ ਵੱਧ ਗਈ, ਬਿਜਲੀ ਦੀ ਵੱਧ ਗਈ, ਉਹਨਾਂ ਨੇ ਪ੍ਰਾਈਸ ਆਫ ਪ੍ਰੋਡਕਟਾਂ ਦੀਆਂ ਵਧਾ ਦੇਣੀਆਂ। ਸੋ ਦੇ ਵਾਂਟ ਟੂ ਟੇਕ ਓਵਰ ਦੈਟ ਪ੍ਰੋਫਿਟ ਆਊਟ ਐਕਸਟਰਾ ਐਕਸਪੈਂਸਿਸ ਆਊਟ ਫਰੋਮ देयर ਪ੍ਰੋਫਿਟ। ਸੋ ਉਹਨਾਂ ਨੇ ਪ੍ਰੋਫਿਟ ਵਧਾਤਾ। So this is how they drive it. So as an investor, how I think is it's not going to affect any company ਜਿਹੜੀਆਂ consumption ਕੰਪਨੀਆਂ ਨੇ, ਜਿਹੜੀਆਂ ਕੰਪਨੀਆਂ ਨੂੰ ਦੇ ਪ੍ਰੋਡਕਟਸ ਕਸਟਮਰ ਨੂੰ ਚਾਹੀਦੇ ਹੁੰਦੇ ਆ, ਜਿਹੜੇ ਰੋਜ਼ ਐਵਰੀਡੇ ਯੂਜ਼ ਵਾਲੇ ਪ੍ਰੋਡਕਟਸ ਹੁੰਦੇ ਆ, ਇਟ ਕੈਨ ਡਰੋਪ ਲਗਜ਼ਰੀ ਗੁੱਡ ਆਈਟਮਸ, ਕਿਉਂਕਿ ਜਦੋਂ ਇਨਫਲੇਸ਼ਨ ਵੱਧਦੀ ਆ, ਜਿਹੜੀਆਂ ਲਗਜ਼ਰੀ ਗੁੱਡ ਦੀ ਡਿਮਾਂਡ ਘਟ ਜਾਂਦੀ ਆ ਮਾਰਕੀਟ ਦੇ ਵਿੱਚ, ਬਿਕੋਜ਼ ਜਦੋਂ ਲੋਕਾਂ ਕੋਲ ਪੈਸਾ ਘਟ ਜਾਂਦਾ, ਦੇ ਡੋਂਟ ਬਾਏ ਲਗਜ਼ਰੀ ਗੁੱਡ, ਦੇ ਬਾਏ ਸਮਾਲਰ। ਸੋ ਦਿਸ ਇਜ਼ ਵੇ ਯੂ ਹੈਵ ਟੂ ਸੀ ਕਿ ਉਹਨਾਂ ਕੰਪਨੀਆਂ ਦਾ ਸਟਾਕ, ਜਿਹੜੀਆਂ ਕੰਪਨੀਆਂ ਆਮ ਲੋਕਾਂ ਲਈ ਇਹ ਚੀਜ਼ਾਂ ਬਣਾਉਣੀਆਂ, ਦੇਅਰ ਸੇਲਸ ਡਿਮਾਂਡ ਸਟੇਜ਼ ਦ ਸੇਮ ਔਰ ਇਟ ਇਨਕਰੀਜ਼ਸ, ਬਿਕੋਜ਼ ਦੇ ਗੈਟ ਨਿਊ ਆਡੀਅੰਸ ਜਿਨ੍ਹਾਂ ਕੋਲ ਘੱਟ ਪੈਸੇ ਆ ਹੁਣ। So they can only, they used to buy the luxury goods, but now they can't afford luxury goods. So ਉੱਥੇ you get more product sales and then these companies bump up more in longer terms. ਦੂਜਾ ਇਨਫਲੇਸ਼ਨ ਦਾ ਜਿਹੜਾ ਫੀਅਰ ਹੁੰਦਾ ਆ, what it drives is banks ਤਾਂ ਮੈਂ ਬਾਰ-ਬਾਰ ਕਹਿੰਦਾ ਰਹਿੰਦਾ ਆ। I think when Lloyds ਦੇ ਸ਼ੇਅਰ ਮੈਂ ਦੱਸੇ ਸੀ, ਪੈਨੀ ਸਟਾਕ $35 35 ਦਾ ਸੀ, it's nearly approaching 50 cent. ਸੋ ਲਿਟਰਲੀ 50% ਉਹਦੀ ਆਲਰੇਡੀ 2-3 ਮਹੀਨਿਆਂ ਦੇ ਵਿੱਚ ਹੀ ਉਹਨਾਂ ਦਾ ਸਟਾਕ ਜਿਹੜਾ ਆ ਲੋਇਡਸ ਦਾ ਅਪ ਹੋ ਗਿਆ ਆ। ਤੇ ਹੋਰ ਵੀ ਬੈਂਕਾਂ ਆ, ਕਾਫੀ ਪ੍ਰੋਫਿਟ ਦਿੱਤਾ ਹੈ। HSBC ਨੇ ਕਾਫੀ ਪ੍ਰੋਫਿਟ ਦਿੱਤਾ ਆ। ਬਾਰਕਲੇਜ਼ ਬੈਂਕ ਦੇ ਸ਼ੇਅਰ ਕਾਫੀ ਗਰੋਨ ਹੋਏ ਆ। ਤੇ ਉਸ ਤੋਂ ਇਲਾਵਾ JP ਮੋਰਗਨ, ਹੋਰ ਵੀ ਅਮਰੀਕਨ ਬੈਂਕਸ ਹੈ, ਜਿਹੜੀਆਂ ਬੈਂਕ ਆਫ ਅਮਰੀਕਾ, ਆਈ ਥਿੰਕ ਮੌਂਟਰੀਅਲ ਬੈਂਕ, ਕੈਨੇਡੀਅਨ ਬੈਂਕ ਜਿਹੜੀ ਆ, ਉਹ ਵੀ ਕੁਆਇਟ ਗੁੱਡ ਆ। ਸੋ ਬੈਂਕਾਂ ਦੇ ਡਰਾਈਵ ਤੇ ਇਹ ਜਦੋਂ ਇਨਫਲੇਸ਼ਨ ਫਿਗਰਸ ਵੱਧਦੀਆਂ ਆ, ਇਹ ਚੀਜ਼ ਬਹੁਤ ਧਿਆਨ ਨਾਲ ਦੇਖਣੀ ਹੁੰਦੀ ਆ ਕਿ ਤੁਹਾਡੇ ਕੋਲ ਸਟਾਕ ਦੀ ਡਿਵਰਸਿਫਿਕੇਸ਼ਨ ਕਿੰਨੀ ਆ। ਸੌਰੀ ਗਾਇਸ, YouTube ਪੈਲੰਟੀਅਰ ਤਾਂ ਆਪਾਂ ਕਵਰ ਕਰ ਲਿਆ। Volvo back poster SPAC merger talks with, ਹਾਂਜੀ yeah, that's it Saeed ji, thank you. So make sure if you want to be early invest into that Polestar the stock. It's a SPAC merger. It's good to pick up that stock, you know. So get early, buy cheaper, and if you want to hold on to it, or ਜੇ ਤੁਹਾਡੇ ਪੈਸੇ ਡਬਲ ਹੋ ਜਾਂਦੇ, you can get out of it as well, because it will get pushed. ਪੋਸਟਰ ਕੋਈ ਏਡੀ ਕੋਈ ਖਾਸ ਬਹੁਤ ਪਪੂਲਰ ਕਾਰ ਨਹੀਂ ਹੈਗੀ, ਇਸ ਬਿਕੋਜ਼ ਵੋਲਵੋ ਇਹਦੇ ਨਾਲ ਲਿੰਕਡ ਆ, ਸੋ ਇਸ ਕਰਕੇ ਪੋਸਟਰ ਵਿਲ ਗੈਟ ਐਕਸਟਰਾ ਪੁਸ਼। ਐਂਡ ਪੋਸਟਰ ਦੀ ਡਿਮਾਂਡ ਹੈਗੀ ਆ ਯੂਰਪੀਅਨ ਮਾਰਕੀਟ ਦੇ ਵਿੱਚ, ਦੇ ਗੋਇੰਗ ਟੂਵਰਡਸ ਅਮਰੀਕਾ ਅਲੋਟ ਐਸ ਵੈਲ, ਸੋ ਦੇ ਗੋਇੰਗ ਟੂ ਐਕਸਪੈਂਡ ਇਨ ਅਮਰੀਕਾ ਪੋਸਟਰ ਵਾਲੇ। ਐਂਡ ਪਲੱਸ ਇਹਨਾਂ ਦੀ ਜਿਹੜੀਆਂ 2 ਕਾਰਾਂ ਪਾਈਪਲਾਈਨ ਦੇ ਵਿੱਚ ਆ। ਐਂਡ ਵੋਲਵੋ ਦੇ ਆਪਾਂ ਨੂੰ ਪਤਾ ਹੀ ਆ ਕਿ ਪਿਕਅਪਸ, ਜਿਹੜੇ ਨੋਟ ਪਿਕਅਪਸ ਦੇ ਜਿਹੜੇ ਸਬ ਆ ਇਹਨਾਂ ਦੇ, they're quite good at making the big subs, so they will be turning same subs into electric ones as well. So ਉੱਥੇ ਉਹ ਜਿਹੜੇ ਇਲੈਕਟ੍ਰਿਕ ਵਾਲੇ ਆ, ਉਹ ਸਾਰੇ ਪੋਸਟਰ ਦੇ ਅੰਡਰ ਹੀ ਆਉਣੇ ਆ। ਐਂਡ ਦੇ ਲੁੱਕ ਬਿਊਟੀਫੁਲ। ਇਹਨਾਂ ਦੀ ਜਿਹੜੀ ਨਵੀਂ ਪੋਸਟਰ 2 ਵੀ ਨਾਈਸ ਲੱਗਦੀ ਆ। ਜਿਹੜੀ ਪੋਸਟਰ ਦੀ ਨਵੀਂ ਜਿਹੜੀ ਇਹਨਾਂ ਨੇ ਇੱਕ ਫਿਊਚਰਿਸਟਿਕ ਕਾਰ ਜਿਹੀ ਬਣਾਈ ਸੀ, that was looking really beautiful as well. ਤੇ so that will be quite a good stock to keep an eye on next week. So ਉਹ ਤੋਂ ਇਲਾਵਾ ਜਿਹੜੇ next week ਆ SPACs ਹੋ ਰਹੇ ਆ। So let's see. Let me go through. ਸੋ ਮੋਸਟਲੀ ਜਿਹੜੇ ਸਪੈਕਸ ਦਾ ਇੱਕ ਜ਼ਰੂਰ ਧਿਆਨ ਰੱਖਿਆ ਕਰੋ ਕਿ ਇਹਨਾਂ ਦੀ ਜਿਹੜੀ ਐਵਰੇਜ ਪ੍ਰਾਈਸ $10 ਹੁੰਦੀ ਆ। ਸੋ ਵੈਨ ਯੂ ਬਾਇੰਗ ਅ ਸਟਾਕ, keep in that mind ਕਿ ਜਿਹੜੀ $10 ਪ੍ਰਾਈਸ ਤੋਂ, you know, when you buying it, it's around $10, $15, they are a good buys, but they can, if they really rocketing up at this from this price quickly to 20, 30, 40, 50, there is a big chance they will drop back, because normally ਜਿਹੜੀਆਂ short sellers ਹੁੰਦੇ ਆ, they push up these stocks. ਜਾਂ ਜਿਹੜਾ ਪੋਸਟਰ ਦਾ ਸਟਾਕ ਹੈ ਕੰਪਨੀ ਆ, ਉਹਦਾ ਟਿਕਰ ਹੈਗਾ GGPI, ਗੋਲਫ ਪਾਪਾ ਇੰਡੀਆ ਐਟ ਦਾ ਮੋਮੈਂਟ। ਪਰ ਇਹਨਾਂ ਦਾ ਬਾਅਦ ਚੋਂ ਚੇਂਜ ਹੋ ਜਾਣਾ ਹੈ, ਆਈ ਥਿੰਕ PLS ਸਮਥਿੰਗ ਇੱਦਾਂ ਕੁਛ ਇਹਨਾਂ ਦਾ ਹੋ ਜਾਣਾ ਆ।
but at the moment, this is the one, GGPI. ਓਕੇ, ਸੋ GGPI ਦਾ ਜਿਹੜਾ ਸਟਾਕ ਆ ਆਲਰੇਡੀ ਪ੍ਰੀ ਮਾਰਕੀਟ, ਆਪਾਂ ਹੁਣ ਮੈਂ ਜਦੋਂ ਉਦਣ ਬੰਦ ਹੋਇਆ ਸੀ 1281 ਤੇ ਬੰਦ ਹੋਇਆ ਸੀ, ਸੋ ਇਟਸ ਆਲਰੇਡੀ 1425। ਸੋ ਜਦੋਂ ਕੱਲ ਨੂੰ ਮਾਰਕੀਟ ਓਪਨ ਹੋਣੀ ਆ, ਇਟ ਮਾਈਟ ਬੀ ਰੀਚਿੰਗ 15 ਔਰ $16 ਐਸ ਵੈਲ। ਸੋ ਇਹ ਉਹ ਆਲਰੇਡੀ ਬਹੁਤ ਹਾਈ ਹੋ ਚੁੱਕਾ ਆ, ਸੋ ਅਰਾਊਂਡ $15 ਸਟਿਲ ਨਾਟ ਅ ਬੈਡ ਪ੍ਰਾਈਸ ਟੂ ਪਿਕ that stock and make a quick money really. It's just a hype. Make a money with the hype, that's where you make the money. Palantir ਬਾਰੇ I think we already spoken a couple of times now. Lucid earnings, Harjinder, don't need to worry about Lucid earnings because Lucid ਦੀਆਂ ਜਿਹੜੀਆਂ earnings are, they're not going to produce any profit. They only going to show the expenses. I think ਸਾਰਿਆਂ ਨੂੰ ਜਿਹੜਾ ਵੱਡੀ ਚੀਜ਼ ਆ Lucid ਦੀ, ਹਲੇ 1-2 ਸਾਲ ਤੱਕ ਤਾਂ ਬਿਲਕੁਲ ਹੀ ਇਹਦੀਆਂ earnings ਦੇ ਬੇਸ ਦੇ ਉੱਤੇ ਇਨਵੈਸਟਮੈਂਟ ਕਰਨੀ ਵੀ ਨਹੀਂ ਕਿਸੇ ਨੇ। ਜਿੰਨਾ ਚਿਰ ਇਹਨਾਂ ਦੀ ਸਾਰੀਆਂ ਫੈਕਟਰੀਆਂ, ਜਿਹੜੀ ਸੈਕੰਡ ਫੈਕਟਰੀ ਵੀ ਰੈਡੀ ਹੁੰਦੀ ਆ, ਆਪਰੇਸ਼ਨਲ ਨਹੀਂ ਹੋ ਜਾਂਦੀਆਂ। ਐਂਡ ਪਲੱਸ ਸਾਰਿਆਂ ਨਾਲੋਂ ਜਿਹੜੀ ਵੱਡੀ ਚੀਜ਼ ਦੇਖਣ ਵਾਲੀ ਇਹ ਹੁੰਦੀ ਹੈ ਕਿ ਜਿਹੜਾ ਲਾਸਟ ਈਅਰ ਇਹਨਾਂ ਨੇ ਲਾਸ ਮੇਕ ਕੀਤਾ ਸੀ, ਉਹ ਇਸ ਸਾਲ ਲਾਸ ਘਟਿਆ ਕਿ ਨਹੀਂ ਘਟਿਆ। ਬਿਕੋਜ਼ ਨਾਓ ਦੇਅਰ ਪ੍ਰੋਡਕਟਸ ਆਰ ਆਊਟ, ਸੋ ਦਿਸ ਅਰਨਿੰਗ ਵਿਲ ਨਾਟ ਅਫੈਕਟ ਐਨੀਥਿੰਗ ਬਿਕੋਜ਼ ਇਹ ਅਰਨਿੰਗ ਜਿਹੜੀਆਂ ਬੇਸਡ ਔਨ ਪ੍ਰੀਵੀਅਸ ਕੁਆਰਟਰ। ਤੇ ਜਦੋਂ ਨੈਕਸਟ ਅਰਨਿੰਗਸ ਆਉਣਗੀਆਂ, ਹਾਂ ਦੋਜ਼ ਅਰਨਿੰਗਸ ਵਿਲ ਡਿਫਾਈਨ ਜਿਹੜੀਆਂ ਇਹਨਾਂ ਦਾ ਪ੍ਰੋਫਿਟ ਹੋ ਰਿਹਾ ਕਾਰਾਂ ਵੇਚਣ ਤੋਂ, ਉਹ ਪ੍ਰੋਫਿਟ ਵਿਲ ਬੀ ਕਮਿੰਗ ਇਨਟੂ ਦੇਅਰ ਬੈਂਕਸ। ਤੇ ਉੱਥੋਂ ਡਿਫਾਈਨ ਹੋਏਗਾ ਕਿ ਜਿਹੜੇ ਲੂਸਿਡ ਦੀਆਂ ਅਰਨਿੰਗਸ ਦੇ ਜਿਹੜਾ ਘੱਟ ਆਇਆ ਉਹ ਘਟਦਾ ਪਿਆ ਜਾਂ ਨਹੀਂ ਘਟਦਾ ਪਿਆ। ਐਸ ਲੌਂਗ ਐਸ ਕੰਪਨੀਜ਼ ਆਰ stopping the wastage of their money, this is where they get counted on these pre ਜਿਹੜੀਆਂ ਆਪਰੇਸ਼ਨਲ ਅਰਨਿੰਗਸ ਹੁੰਦੀਆਂ, ਕਿਉਂਕਿ ਹਲੇ ਦੂਸਰੀ ਤਾਂ ਹਲੇ ਸਟਾਰਟ ਹੀ ਹੋਈ ਹੈ। ਸੋ 2 ਸਾਲ ਤਾਂ 3 ਸਾਲ ਤਾਂ ਇਹਦੇ ਪ੍ਰੋਫਿਟ ਬਾਰੇ ਭੁੱਲ ਵੀ ਜਾਓ। So not Lucid is not to invest on a basis of income at the moment. But Lucid will be more popular in terms of ਜਦੋਂ ਇਹਨੇ ਕਾਰਾਂ ਹੁਣ they getting really good reviews, ਤੇ ਜਦੋਂ ਇਹਨਾਂ ਦੇ ਹੋਰ ਆਰਡਰ ਆਉਣੇ ਸ਼ੁਰੂ ਹੋ ਗਏ, they all the both of their factories are functional and then they're going to launch this sub as well. ਤੇ ਜਦੋਂ ਇਹ sub launch ਹੋ ਗਿਆ, then it will be definitely one of the best ones. ਕੈਨੇਡੀਅਨ ਸਟਾਕ ਆਈ ਥਿੰਕ ਬੈਂਕ ਆਫ ਮੌਂਟਰੀਅਲ, ਮੈਨੂੰ ਪਤਾ ਆ, ਮੈਂ ਹੋਰ ਨਹੀਂ ਕਦੀ ਵੀ ਕੈਨੇਡੀਅਨ ਕਿਸੇ ਸਟਾਕ ਦੇ ਵਿੱਚ ਇਨਵੈਸਟ ਕੀਤਾ। ਸੋ ਆਮ ਨਾਟ ਰੀਅਲੀ ਸ਼ੋਰ। ਆਈ ਥਿੰਕ ਸ਼ੋਪੀਫਾਈ ਇਜ਼ ਕੈਨੇਡੀਅਨ, ਪਰ ਸ਼ੋਪੀਫਾਈ ਦੇ ਵਿੱਚੋਂ ਮੈਂ ਆਲਰੇਡੀ ਵਿਡਰੋ ਕਰ ਲਏ ਸੀ ਸਾਰੇ ਪੈਸੇ। ਆਮ ਨਾਟ ਸ਼ੋਰ ਐਨੀ ਅਦਰ ਸਟਾਕ ਇਜ਼ ਕੈਨੇਡੀਅਨ। ਦੇਰ ਆਰ ਐਕਚੁਅਲੀ ਹੈਗੀਆਂ ਕਾਫੀ ਕੈਨੇਡੀਅਨ ਕੰਪਨੀਆਂ, ਪਰ ਮੈਂ ਕਦੀ ਸਪੈਸ਼ਲ ਧਿਆਨ ਨਹੀਂ ਦਿੱਤਾ ਕਿ ਕੈਨੇਡਾ ਦੀ ਆ ਉਹ ਕੰਪਨੀ। ਬੈਂਕ ਆਫ ਮੌਂਟਰੀਅਲ ਮੈਨੂੰ ਤਾਂ ਪਤਾ ਕਿ ਉਹ ਮੌਂਟਰੀਅਲ ਦੀ ਕੈਨੇਡੀਅਨ ਸਿਟੀ ਆ। ਸੋ ਯੂਕੇ ਸਟਾਕਸ ਆ ਕੁਆਇਟ, ਬਹੁਤ ਆ ਯੂਕੇ ਦੇ ਸਟਾਕ ਤਾਂ। ਲਾਰਡਸ ਬੈਂਕ ਦਾ ਇੱਕ ਇੱਦਾਂ ਦਾ ਸਟਾਕ ਆ, 50 ਸੈਂਟ ਆ ਹਲੇ ਵੀ। ਰੋਲਸ ਰੋਇਸ ਤੁਸੀਂ ਦੇਖਦੇ ਆ, ਰੋਲਸ ਰੋਇਸ ਨਾਲ ਰੋਜ਼ ਇੰਨੀ ਗੁੱਡ ਨਿਊਜ਼ ਆਉਂਦੀ ਆ। ਨਾਓ ਦੇ ਗੋਇੰਗ ਟੂ ਬਿਲਡ ਅਪ। ਮੈਂ ਤੁਹਾਨੂੰ ਯਾਦ ਹੋਣਾ ਲਾਸਟ ਈਅਰ ਟਾਈਮ ਜਦੋਂ ਇਹਨਾਂ ਦੇ 80 ਸੈਂਟ ਤੇ ਸਟਾਕ ਸੀ, ਮੈਂ ਉਦੋਂ ਦੱਸਿਆ ਸੀਗਾ ਕਿ ਦੇ ਗੋਟ ਦਿਸ ਪਾਈਪਲਾਈਨ in ਜਿਹੜਾ ਨਿਊਕਲੀਅਰ ਰਿਐਕਟਰ ਸੀਗਾ। ਸੋ ਯੂਕੇ ਗਵਰਨਮੈਂਟ ਐਕਚੁਅਲੀ already have given approval to go ahead on nuclear reactors. So now they're looking to build some power stations with a small nuclear reactor. They're becoming a company that can produce nuclear reactors within any country or within any continent is a big achievement for itself. ਤੇ Rolls Royce ਦੀਆਂ achievements ਨੂੰ ਕੋਈ ਨਹੀਂ ਭੁੱਲ ਸਕਦਾ। The car is a very small part ਉਹਨਾਂ ਦੇ ਬਿਜ਼ਨਸ ਦਾ। ਉਹ ਤੋਂ ਇਲਾਵਾ ਜਿਹੜਾ ਉਹਨਾਂ ਦਾ ਜੈਟ ਇੰਜਨਸ ਦਾ ਬਿਜ਼ਨਸ ਆ, that's one of the massive jet engine testing facility is one of the massive. So they own one of the world's biggest jet engine testing facility. ਤੇ ਉਹ ਤੋਂ ਇਲਾਵਾ ਵੀ ਜਿਹੜੀਆਂ ਇਹਨਾਂ ਦੇ ਇਲੈਕਟ੍ਰਿਕ ਪਲੇਨਸ ਦੀ ਡ੍ਰੀਮਸ ਆ, they want to build a plane that solely work on solar charge or electricity, and they already achieved a test flight on those planes. So that's another, nuclear reactors ਦਾ ਸਾਨੂੰ ਪਤਾ ਹੀ ਆ ਕਿ making a small reactor was literally an impossible thing, but they have done it. ਤੇ small reactors means ਕਿ ਇੱਕ 3-4 ਬੈਡਰੂਮ ਦੇ ਘਰ ਦੇ ਵਿੱਚੋਂ ਵੀ ਇਦਾਂ ਦੇ ਰਿਐਕਟਰ ਚੱਲ ਸਕਦੇ ਆ ਜਿੱਥੋਂ they can produce a city for big cities, electricity for big cities, sorry. ਤੇ
ਜੇ ਸਪੋਟ ਦੇ ਵਿੱਚ ਸ਼ੇਅਰ ਹੋਲਡ ਕਰਨਾ ਹੋਵੇ ਤਾਂ ਕਿਹੜਾ ਬੈਸਟ ਬ੍ਰੋਕਰ? ਸੌਰੀ ਬ੍ਰਦਰ, ਮੈਨੂੰ ਪਤਾ ਨਹੀਂ ਸਪੋਟ। ਡੂ ਯੂ ਮੀਨ ਸਪੈਕ? ਜੇ ਸਪੈਕ ਜਿਹੜੀ ਆ, ਸਪੈਕ ਤਾਂ ਉਦਾਂ ਸਾਦੇ ਜਿਹੜੀਆਂ ਫਾਈਨੈਂਸ਼ੀਅਲ ਕੰਪਨੀਆਂ ਹੁੰਦੀਆਂ, ਜਿਹੜੀਆਂ ਰੈਡੀ ਟੂ ਇਨਵੈਸਟ ਕੰਪਨੀਆਂ ਹੁੰਦੀਆਂ ਆ। ਸਪੈਕ ਤਾਂ ਮਤਲਬ ਹੁੰਦਾ ਕਿ ਆਈ ਡੋਨਟ ਨੋ ਇਫ ਯੂ ਆਰ ਟਾਕਿੰਗ ਅਬਾਊਟ ਸਪੈਕ। ਸਪੈਕ ਸਾਰੇ ਪਾਸੇ ਅਵੇਲੇਬਲ ਹੁੰਦੇ ਆ, ਜਿਹੜੇ ਮਰਜ਼ੀ ਪਲੇਟਫਾਰਮ ਤੇ ਲੈ ਲਓ। ਤੇ ਹਾਂ, ਬਲੈਕਬਰੀ ਇਜ਼ ਕੈਨੇਡੀਅਨ ਕੰਪਨੀ, ਬੈਂਕ ਆਫ ਕੈਨੇਡਾ ਇਜ਼ ਅ ਕੈਨੇਡੀਅਨ ਕੰਪਨੀ। ਥੈਂਕ ਯੂ ਗਾਇਜ਼, ਥੈਂਕ ਯੂ। ਇਹ ਕੁਆਇਟ ਲੋਟ ਆ, ਬਹੁਤ ਸਾਰੀਆਂ ਕਮਰਸ਼ੀਅਲ ਕੰਪਨੀ ਵੀ ਆ ਕੈਨੇਡੀਅਨ ਦੀਆਂ, ਕੈਨੇਡਾ ਦੀਆਂ, ਕਾਫੀ ਪਪੂਲਰ ਆ। ਸੋ ਪਰ ਇਟ ਜਸਟ when you invest in all around the world, ਫਿਰ ਮੈਂ ਤਾਂ ਕਈ ਵਾਰ Shopify I only know because I had once a job offer from Shopify, that's in Canada। ਮੈਂ ਉਦੋਂ ਟਰਾਈ ਕਰਦਾ ਸੀ ਕੈਨੇਡਾ ਮੂਵ ਹੋਣ ਦੀ, ਤੇ then I applied for some jobs from here, and then I had an interview with them। I had an interview with Adidas as well ਉਦੋਂ ਉੱਥੇ। ਪਰ ਫਿਰ ਮੈਂ ਆਪਣਾ ਪਲਾਨ ਚੇਂਜ ਕਰ ਦਿੱਤਾ ਸੀਗਾ ਕੈਨੇਡਾ ਮੂਵ ਹੋਣ ਦਾ, and yeah। Intel is good. Intel definitely, obviously, Intel the problem ਇੱਕੋ ਹੀ ਹੈ। Intel ਦੀ they losing their revenue to the competitors every year। Intel ਦੀ ਜਿਹੜੀ chipset production ਆ, they're not concentrating on production, they rather concentrating on licensing them। ਜਿਹੜੀ ਉਹਨਾਂ ਦੀਆਂ ਆਪਣੀਆਂ copyrights ਆ, they license them, so they're earning money through licenses। And also they have merged with few companies, they have taken over few small company chipset makers। The problem with the Intel is they driven their business just looking at computers for long enough time। ਸੋ ਉਹਨਾਂ ਨੇ ਬਿਜ਼ਨਸ ਇੱਥੋਂ ਉਹਨਾਂ ਨੇ ਇਹ ਚੀਜ਼ ਮਿਸ ਕਰ ਦਿੱਤੀ ਕਿ ਵਰਲਡ ਇਜ਼ ਗੋਇੰਗ ਟੂ ਬੀ ਮੋਬਾਈਲ ਵਰਲਡ, ਵਰਲਡ ਇਜ਼ ਗੋਇੰਗ ਟੂ ਬੀ ਟੈਬਲੇਟ ਵਰਲਡ, it's going to be where other electric cars and other, so they have lagged behind actually ਉਸ ਡਿਵੈਲਪਮੈਂਟ ਦੇ ਵਿੱਚ, ਜਾਂ ਐਜ਼ ਅ ਕੰਪਨੀ ਆਪਣੇ ਆਪ ਨੂੰ ਕੰਪਿਊਟਰਾਂ ਤੋਂ ਥੋੜਾ ਪਰੇ ਕਰਨ ਲੈ ਕੇ ਜਾਣ ਦੀ, ਜਾਂ they could have carried on with computer, but same time they could have parallel developed chipsets ਜਿਹੜੇ ਦੂਜੀਆਂ devices ਦੇ ਵਿੱਚ ਵੀ use ਹੁੰਦੇ ਆ ਛੋਟੀਆਂ ਦੇ ਵਿੱਚ। So this is where they lagged behind than other competitors, AMD ਜਾਂ Nvidia। So that's where they're getting a hit on their shares as well। So now they're trying to compete with them, it's very impossible, literally gets impossible ਜਦੋਂ ਇਦਾਂ ਕੁਛ ਹੁੰਦਾ ਆ, ਕੰਪੀਟੀਸ਼ਨ ਇਦਾਂ ਹੁੰਦਾ ਆ, ਪਲੱਸ ਤੁਸੀਂ ਆਲਰੇਡੀ ਏਮ ਦੇ ਨਾਲ ਆਲ ਦਾ ਟਾਈਮ ਇਨ ਦਾ ਮਾਰਕੀਟ। ਸੋ ਵਾਟ ਹੈਪਨਸ, ਉਹਦੇ ਨਾਲ ਫਿਰ ਲੌਂਗ ਟਰਮ ਦੇ ਵਿੱਚ ਲੋਕਾਂ ਦਾ ਜਿਹੜਾ ਇਨਵੈਸਟਰਸ ਦਾ ਟਰਸਟ ਕੰਪਨੀ 'ਚ ਘੱਟ ਜਾਂਦਾ, ਬਿਕੋਜ਼ ਦੇ ਡਿਡਨਟ ਚੇਂਜ ਔਨ ਟਾਈਮ। ਸੇਮ ਥਿੰਗ ਹੈਪਨ ਟੂ ਨੋਕੀਆ, ਲੁੱਕ ਵਾਟ ਹੈਪਨ ਟੂ ਨੋਕੀਆ। ਜਿਹੜੇ ਲੋਕੀ ਕਹਿੰਦੇ ਹੁੰਦੇ ਸੀ ਨੋਕੀਆ ਇਜ਼ ਗੋਇੰਗ ਟੂ, ਬਾਈ 2020 ਨੋਕੀਆ ਇਜ਼ ਗੋਇੰਗ ਟੂ ਬੀ ਵਨ ਆਫ ਦ ਵਰਲਡਸ ਬਿਗੇਸਟ ਕੰਪਨੀਜ਼, and look where Nokia is now, nowhere। This is why ਕਈ ਲੋਕੀ ਜਦੋਂ ਮੈਨੂੰ ਚੈਲੰਜ ਕਰਦੇ ਹੁੰਦੇ ਆ market value, I do look at the market value, but I don't define the company with the market value। Look at the Bitcoin, ਜਦੋਂ Bitcoin $5 ਦਾ ਸੀ, ਉਹਦੀ ਮਾਰਕੀਟ ਵੈਲਿਊ ਕੀ ਸੀ? ਕਿਸੇ ਨੂੰ ਪਤਾ ਸੀ Bitcoin 60,000 ਦਾ ਹੋ ਜਾਣਾ ਆ? Look at the XRP, ਜਦੋਂ $1 ਦਾ, ਇਹ 1 ਸੈਂਟ ਦਾ ਸੀ। ਜਾਂ look at Dogecoin, ਜਦੋਂ not even a bloody few pence। ਤੇ ਕਿੰਨੇ ਵੀ ਆ, ਮਾਰਕੀਟ ਵੈਲਿਊ ਚੇਂਜਸ ਵਿਦ ਦ ਇਨਵੈਸਟਰਸ। ਜਿੰਨੇ ਜ਼ਿਆਦਾ ਇਨਵੈਸਟਰਸ ਆਉਂਦੇ ਆ, they change their market value, because the more investors you bring in, your market value is increasing। ਮਾਰਕੀਟ ਵੈਲਿਊ ਨੂੰ ਕਦੀ ਵੀ ਕਿਸੇ ਵੀ ਚੀਜ਼ ਦੇ ਵਿੱਚ ਚੈਲੰਜ ਦੇ ਵਿੱਚ ਨਹੀਂ ਲਈਦਾ ਹੁੰਦਾ, ਇਨ ਟਰਮਸ ਆਫ ਕਿ ਇਹ ਕੱਲ ਨੂੰ ਇਹਦੀ ਮਾਰਕੀਟ, ਬਿਕੋਜ਼ ਇਹਦੀ ਮਾਰਕੀਟ ਵੈਲਿਊ ਅੱਜ ਇੰਨੀ ਆ, ਸੋ ਇਟ ਕਾਂਟ ਬੀ ਲਾਈਕ ਦਿਸ ਟੁਮਾਰੋ। ਰਾਤੋਂ ਰਾਤ ਕ੍ਰਿਪਟੋ ਦੀਆਂ ਪ੍ਰਾਈਜ਼ਾਂ ਡਬਲ ਹੋ ਚੁੱਕੀਆਂ, ਰਾਤੋਂ ਰਾਤ ਕ੍ਰਿਪਟੋ ਕਰੰਸੀ ਦੇ ਪ੍ਰਾਈਜ਼ਾਂ 700 800% 1500% ਇੰਕਰੀਜ਼ ਹੋ ਚੁੱਕੀਆਂ, ਡਿਫਰੈਂਟ ਕੋਇਨਸ ਦੀਆਂ। ਸੋ ਦਿਸ ਇਜ਼ ਨਾਟ ਸਮਥਿੰਗ ਟੂ ਡਿਫਾਈਨ। ਸੋ ਲੈਟਸ ਬੀ ਕਲੀਅਰ ਇਨ ਯੋਰ ਹੈਡ ਕਿ ਜਦੋਂ ਵੀ ਤੁਸੀਂ ਕ੍ਰਿਪਟੋ, we talk about crypto as well now। ਸਾਰੇ ਜਾਣੇ ਕਹੀ ਜਾਂਦੇ ਕ੍ਰਿਪਟੋ ਦੀ ਗੱਲ ਕਰੋ ਕੋਈ। ਜਾਂ ਸ਼ੀਬਾ ਇਨੂ is one of the best ones at the moment। ਸੋ ਇਹ ਡਿਪ ਆਈ ਆ ਸ਼ੀਬਾ ਇਨੂ 'ਚ। It's been listed with one of the more exchanges, Shiba Inu, so maybe it's a good buy। I think the reason I'm saying it's a good buy, J Robinhood ne accept ਕਰ ਲਿਆ Shiba Inu ਨੂੰ list ਕਰਨ ਲਈ, it will pump up the price a lot। So even ਜੇ ਤੁਸੀਂ 2-4 ਮਿਲੀਅਨ 50 ਮਿਲੀਅਨ ਲੈ ਕੇ ਵੀ ਰੱਖ ਲਿਆ Shiba Inu, keep it for few months, ਜਦੋਂ Robinhood ਵਾਲਿਆਂ ਨੇ decide ਕਰ ਲਿਆ ਕਿ yeah they're going to list Shiba, it will be really good one। but keep and very close eye, don't invest that much money ਜਿਹੜੀ ਜੇ ਕੱਲ ਨੂੰ ਸ਼ੀਬਾ ਦੀ ਪ੍ਰਾਈਸ ਡੁੱਬ ਵੀ ਗਈ, you won't cry losing that money। so make sure ਉਦਾਂ ਦੀ ਪੈਸਾ ਇਦਾਂ ਦੇ ਸਟਾਕ, ਇਦਾਂ ਦੀ ਕਰੰਸੀ ਦੇ ਵਿੱਚ ਇਨਵੈਸਟ ਕਰੋ
ਜਿਹਦਾ ਸਾਨੂੰ ਪਤਾ ਕਿ ਕੱਲ ਕੋਈ ਰਿਜ਼ਲਟ ਨਾ ਵੀ ਆਇਆ ਤਾਂ ਵੀ ਕੈਨ ਅਫੋਰਡ ਇਟ, ਠੀਕ ਹੈ ਨਾ? ਤੇ ਕਾਫ਼ੀ ਲੋਕੀ ਮੈਨੂੰ ਕਿਹੜਾ ਜਿਹੜਾ ਇੱਕ ਯਾਰ ਇੱਕ ਕੂਪਨ ਆਇਆ ਸੀਗਾ ਹੁਣੇ ਟੋਕਨ ਜਿਹਾ, ਜਿਹੜਾ ਬਹੁਤ ਇੰਡੀਅਨ ਆਪਣੇ ਮੁੰਡਿਆਂ ਨੇ ਰੌਲਾ ਪਾਇਆ ਸੀਗਾ, ਆਈ ਡੋਨਟ ਨੋ ਕਿਹੜਾ ਸੀਗਾ। there's quite a lot of people messaging me now, ਭਾਜੀ ਤੁਸੀਂ ਸਹੀ ਸੀ, ਭਾਜੀ ਅਸੀਂ ਸਾਡੀ ਮੱਤ ਮਾਰੀ ਗਈ। I was like I really don't laugh at anybody, ਪਰ ਮੈਂ ਬਹੁਤ ਵਾਰਨ ਕੀਤਾ ਸੀ ਲੋਕਾਂ ਨੂੰ, ਕਿ ਜਿਹੜੇ ਏਦਾਂ ਦੇ ਜਿਹੜੇ ਇਹ ਲੋਕੀ ਹੁੰਦੇ ਆ ਨਾ, ਉਹ ਪਤਾ ਆਪਣੇ ਆਪਾਂ ਲੋਕੀ ਜਿਹੜੇ ਆ, ਆਪਾਂ ਬਹੁਤ ਸੈਂਸਿਟਿਵ ਐ ਟੁਵਰਡਸ ਆਵਰ ਕਮਿਊਨਿਟੀ। ਦ ਪ੍ਰੋਬਲਮ ਕਮਸ ਇਜ਼ ਅਸੀਂ ਇਮੋਸ਼ਨਲ ਬਹੁਤ ਆ ਇੰਡੀਅਨ ਲੋਕੀ, ਅਸੀਂ ਇਮੋਸ਼ਨਲ, ਸਾਨੂੰ ਲੋਕੀ ਬੇਵਕੂਫ ਬਣਾ ਜਾਂਦੇ ਛੇਤੀ, ਐਂਡ ਆਈ ਥਿੰਕ ਬਹੁਤ ਸਾਰੇ ਜਿਹੜੇ ਉਹ ਲੋਕੀ ਓਮੈਕਸ ਦੇ ਵਿੱਚ ਜਿਨ੍ਹਾਂ ਦੇ ਪੈਸੇ ਡੁੱਬੇ ਆ, they just been kind of robbed in a day robbery। ਉਹਨਾਂ ਨੇ ਕੀ ਕੀਤਾ, ਪਹਿਲਾਂ they keep selling it private ਕਰ ਕਰਕੇ ਵੇਚੀ ਗਏ, and then as soon as the token launched, the owners actually they sold all their coins, and not all, I think they kept 7% or something, ਇੰਨੇ ਕੁ ਉਹਨਾਂ ਨੇ ਰੱਖ ਲਿਆ ਆਪਣੇ ਕੋਲ। ਐਂਡ ਦੈਨ ਆਫਟਰ ਦੈਟ ਫਿਰ ਜਦੋਂ ਦੁਬਾਰਾ ਫਿਰ ਉਹਨਾਂ ਨੇ ਜਿਹੜਾ ਉਹ ਪੈਸਾ ਬਣਾਇਆ, ਦੇ ਇਨਵੈਸਟ ਦੈਟ ਮਨੀ ਇਨਟੂ ਬਿਗ ਹੋਰਡਿੰਗਸ, ਬਿਗ ਐਡਵਰਟਾਈਜ਼ਮੈਂਟਸ ਅਮਰੀਕਾ ਦੇ ਵਿੱਚ ਕਰਨ ਲਈ, ਕਿ ਉਹ ਲੋਕਾਂ ਨੂੰ ਬੇਵਕੂਫ ਬਣਾਉਣ ਦੀ। ਤੇ ਉਹ ਜਿਹੜੀਆਂ ਐਡਵਰਟਾਈਜ਼ਮੈਂਟ ਦੀਆਂ ਵੀਡੀਓ ਸੀਗੀਆਂ, ਬਹੁਤ ਲੋਕਾਂ ਨੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀਆਂ। ਦ ਸਿੰਪਲ ਥਿੰਗ ਇਜ਼ ਯੂ ਕੁਡ ਅੰਡਰਸਟੈਂਡ ਕਿ ਪੰਪ ਇਜ਼ ਕਮਿੰਗ, ਜਦੋਂ ਇਦਾਂ ਦੀ ਕੋਈ ਟ੍ਰੈਂਡ ਬਣ ਜਾਂਦਾ। ਐਂਡ ਮਾਰਕੀਟ ਦੇ ਵਿੱਚ ਲੋਕਾਂ ਨੂੰ ਬੇਵਕੂਫ ਬਣਾਉਣਾ ਇੰਨਾ ਸੌਖਾ ਹੈ, ਐਂਡ ਦਿਸ ਇਜ਼ ਵੇਅਰ ਥੀਸ ਮਨੀ ਪੀਪਲ ਡੂ ਇਟ। ਦਿਸ ਇਜ਼ ਵਾਈ ਆਈ ਕੀਪ ਵਾਰਨਿੰਗ। I don't care. There are people who made the money with OMX as well, and it's good you people made the money, but at least ਛੋਟੇ ਲੋਕਾਂ ਨਾਲ, ਜਿਹੜੇ ਸਮਾਲ ਇਨਵੈਸਟਰ ਹੈ, ਜਿਹੜੇ ਐਵਰੀਡੇ ਕੰਮ ਕਰਕੇ ਆਪਣਾ ਪੈਸਾ ਇਨਵੈਸਟ ਕਰਦੇ ਆ, don't rob them like that। That's not fair with the you know any of those people, because ਬਹੁਤ ਸਾਰੇ ਲੋਕਾਂ ਤੇ ਇਹ ਨੌਲੇਜ ਨਹੀਂ, ਉਹਨਾਂ ਨੇ ਇਹ ਪਤਾ ਕਿ ਖਰੀਦਣਾ ਕਿੱਦਾਂ ਆ, ਉਹਨਾਂ ਨੂੰ ਇਹ ਨਹੀਂ ਪਤਾ ਕਿ ਮੈਂ ਇਹ ਵੇਚਣਾ ਕਿੱਦਾਂ ਟਾਈਮ ਦੇ ਉੱਤੇ। ਦਿਸ ਇਜ਼ ਵੇਅਰ ਪੀਪਲ ਗੈਟ ਸਟਕ। ਜੇ ਤੁਸੀਂ ਖਰੀਦੀ ਹੈ ਕੋਈ ਚੀਜ਼ ਏਦਾਂ ਦਾ ਟੋਕਨ ਜਿਹੜਾ ਹਾਈਪ ਦੇ ਵਿੱਚ ਆ, as soon as you double your money, as soon as your money gone 30%, 50%, try to get out of it early before red line comes in। ਇਹਨਾਂ ਦੀ ਸਟ੍ਰੈਟਜੀ ਇਦਾਂ ਰੱਖੀ ਦੀ ਹੁੰਦੀ ਹੈ ਇਹਨਾਂ ਟੋਕਨਸ ਦੀ। ਸੋ but I always warn people against these tokens ਜਿਹੜੇ without purpose ਜਾਂ without having a solid foundation। I think ਤੁਸੀਂ ਮੈਨੂੰ ਜਿੰਨੀ ਵਾਰ ਵੀ ਸੁਣਿਆ ਹੋਣਾ ਗੱਲ ਕਰਦੇ ਨੂੰ ਕ੍ਰਿਪਟੋ ਬਾਰੇ, ਮੈਂ always ਇਹੀ ਕਿਹਾ ਆ ਕਿ ਜਿਹੜਾ ਵੀ ਕੋਈ ਵੀ ਟੋਕਨ ਹੈ, I don't care ਉਹ ਵੀ ਭਾਵੇਂ 7000%, ਭਾਵੇਂ 50000% ਰਾਤੋਂ ਰਾਤ ਚਲੇ, I will still won't invest it, because if there's no purpose for that token won't be there for longer। ਠੀਕ ਹੈ ਨਾ? ਸੋ ਇਹ ਆਪਣਾ ਪੈਸਾ ਬਹੁਤ ਧਿਆਨ ਨਾਲ ਇਨਵੈਸਟ ਕਰਿਆ ਕਰੋ। ਸੋ every day is learning, so learning curve ਹੁੰਦੀ ਹੈ ਲਾਈਫ ਦੇ ਵਿੱਚ, so we all learn and we grow। so I hope people learn the lesson। and I've seen same people who were saying oh ਮੈਂ ਇੰਨੇ ਮਿਲੀਅਨ ਬਣਾ ਲਿਆ ਉਹਦੇ ਚ, ਤੇ then they literally other day was posting oh we've been frauded, we've been defrauded, ਸਾਡੇ ਨਾਲ fraud ਹੋਇਆ, ਜਾਣ ਕੇ ਕੀਤਾ, ਇਹ ਕੀਤਾ, ਉਹ ਕੀਤਾ। these things are there to make money। so ਜਿਹੜਾ ਵਧੀਆ ਬੰਦਾ ਹੁੰਦਾ ਉਹ ਪੈਸਾ ਬਣਾ ਜਾਂਦਾ ਆ। ਜਿਹੜਾ ਬੰਦੇ ਨੂੰ ਨੌਲੇਜ ਨਹੀਂ ਹੁੰਦੀ, ਜਿਹੜੇ ਬੰਦੇ ਇੱਕ ਦੂਜੇ ਦੀ ਕਹਿੰਦੇ ਨੇ ਕਿ ਸਾਡੇ ਹੁੰਦੇ ਭੇਡ ਚਾਲ ਦੇ ਪਿੱਛੇ ਲੱਗ ਜਾਂਦੇ ਆ, they suffer। this is where this all thing comes, why I want to teach you people, why I want you people to learn। ਕਈ ਵਾਰ ਤੁਸੀਂ ਦੇਖਿਆ ਨਾ ਕਿ ਮੈਂ I don't give you answer directly because I give you the source to find the information। ਮੇਰਾ ਆਈਡੀਆ ਇਹ ਹੈ ਕਿ ਜਿੰਨਾ ਚਿਰ ਲੋਕੀ ਐਜੂਕੇਟ ਨਹੀਂ ਹੁੰਦੇ, you can't make a money, you cannot make a money ਜਿੰਨਾ ਚਿਰ ਤੁਸੀਂ ਐਜੂਕੇਟ ਨਹੀਂ ਹੁੰਦੇ। ਐਜੂਕੇਸ਼ਨ ਇਜ਼ ਮਸਟ। ਆਪਣੇ ਆਪ ਨੂੰ ਐਜੂਕੇਟ ਕਰੋ, ਆਪਣੇ ਆਪ ਨੂੰ ਵਧੀਆ ਬਣਾਓ ਕਿ ਕਿੱਦਾਂ ਮੈਂ ਲਰਨ ਕਰਨਾ ਇਸ ਚੀਜ਼ ਬਾਰੇ। ਮੈਂ ਛੋਟੀਆਂ ਚੀਜ਼ਾਂ ਆ, there is so much information available, there's so much information available in the market। ਤੇ ਕੋਈ ਐਡਾ ਕੋਈ ਖਾਲਾ ਜਿਹਦਾ ਬਾੜਾ ਨਹੀਂ ਹੈਗਾ। ਤੇ ਪੜ੍ਹਿਆ ਕਰੋ ਥੋੜਾ ਐਵਰੀ ਡੇ, ਬਾਰ-ਬਾਰ ਜਿਹੜੀ ਚੀਜ਼ ਮੈਂ ਕਹਿੰਦਾ ਰਹਿਣਾ, ਐਵਰੀ ਡੇ ਸਪੈਂਡ ਸਮ 20 ਮਿੰਟ 30 ਮਿੰਟ ਰੀਡਿੰਗ ਅਬਾਊਟ the market, reading about crypto, whatever you're interested in, but do not just concentrate on one side of the market। always look into stock, shares, commodities, crypto, and divide your portfolio। ਤਾਂ what you think of BJP? Is that a coin or stock, sir?
बेस्ट साइट न्यूज़ दस दो। न्यूज़ मैं बहुत शेयर कीती है। आई थिंक न्यूज़ में बहुत वेबसाइट्स दस होते हैं। इफ यू लुक एट माय ओल्ड वीडियोस यू कैन सी न्यूज़ साइट्स ਜਿਹੜੀਆਂ ਮੈਂ ਸ਼ੇਅਰ ਕੀਤੀਆਂ ਆ। Go dig some videos. There's investing.com, there's um, alpha, oh god, see when I try to remember like that ਮੈਨੂੰ ਚੇਤੇ ਨਹੀਂ ਆਉਂਦੀਆਂ। Seeking Alpha, it's famous coin in India, BJP ਨਹੀਂ ਜੀ। ਜੇ ਇੰਡੀਆ ਦਾ coin ਹੈ I won't even touch it, simple ਜੀ ਗੱਲ। It must be one of those people who want to grab a money and run away and leave the India। News websites are ਜਿਹੜੀਆਂ coin market cap ਹੈ। If you want to learn about coin market cap, if you want to learn about stock, Finviz is one of the best one। ਤੇ Finviz ਦੇ ਵਿੱਚ Seeking Alpha is one of the best sites। ਇਹ paid website ਹੈ ਪਰ you can still watch free ਜਿਹੜੇ ਇਹਨਾਂ ਦੇ articles ਹੁੰਦੇ ਆ ਪੜ੍ਹ ਸਕਦੇ ਆ। Solana is definitely, Solana is, ਮੈਂ ਤੁਹਾਨੂੰ ਦੱਸਿਆ ਸੀ ਮੈਂ I picked up Solana a few weeks back, couple of months back। ਤੇ Solana is doing well now, it's literally more than double even now। ਤੇ there is quite a lot of different cryptos in the market at the moment, but I think the mainly the Ethereum, obviously it reaches to that level ਜਿੱਥੇ ਹੁਣ it's the new resistance, it's got 5k maybe। I think once it's break the 5k it might be carrying on going up। ਤੇ ਉਸ ਤੋਂ ਇਲਾਵਾ ਵੀ ਕਾਫੀ ਕ੍ਰਿਪਟੋਸ ਆ। let me see, there's quite a lot of good coins doing well। let's talk about, ਦੇਖਦੇ ਆਪਾਂ ਲਾਸਟ 7 ਦਿਨਾਂ ਦੇ ਵਿੱਚ ਕਿਹੜੀ ਕ੍ਰਿਪਟੋ ਦਾ ਨਾਂ just count at you। looping, LRC looping ਜਿਹੜਾ ਆ coin, they gained 134% in last 7 days। that's 47th number coin all over the crypto market। IOTX is gained over 112% over last 7 days। LPT, live peer, they gained over 74%। LTC gained 36%, which is not bad for LTC। I think after a long time LTC had some wave to see। Kucoin 24%, Zcash 21%। I think Kucoin is a good one because ਸਾਰਾ $23 ਦਾ Kucoin ਹੈ। plus Kucoin is very popular exchange। ਇੱਕ ਹੋਰ ਜਿਹੜਾ ਸਾਰਿਆਂ ਨਾਲੋਂ ਸਸਤਾ coin ਆ ਹੈਗਾ crypto.com ਦਾ। ਮੈਂ ਐਕਚੁਅਲੀ ਕਿਸੇ ਨੂੰ ਕਦੀ ਰਿਕਮੈਂਡ ਨਹੀਂ ਕੀਤਾ ਉਹ coin, ਪਰ I bought it because ਮੇਰੇ ਕੋਲ ਕਾਫੀ ਜ਼ਿਆਦਾ ਨਾ ਜਿੱਦਾਂ ਚੇਂਜਿਸ ਜਿਹੀਆਂ ਹੁੰਦੀਆਂ ਜਦੋਂ ਮੈਂ ਕ੍ਰਿਪਟੋ ਨੂੰ ਟ੍ਰੇਡ ਕਰਦਾ ਰਹਿੰਦਾ ਤੇ I had quite a lot of change left, ਛੋਟੇ ਛੋਟੇ coin USDT and ਹੋਰ। ਤੇ ਉਹ ਇੱਕ ਦਿਨ ਮੈਨੂੰ ਆਪਸ਼ਨ ਆਈ ਕਿ oh you wanna convert all that into Crow। I just did it। ਮੈਂ ਕਿਹਾ ਚੱਲ ਜਿੱਥੇ 10-15 ਇਦਾਂ ਡਿਫਰੈਂਟ ਭਾਣ ਜੀ ਪਈ ਆ। ਸੋ I bought the Crow। ਮੈਂ I think $53 or something ਇੰਨੇ ਕੁ ਦਾ ਸੀਗਾ ਤੇ ਮੈਂ ਬਾਏ ਕਰ ਲਿਆ $53 ਦੇ। ਤੇ I think it's gone, ਮੈਂ ਅੱਜੇ ਦਿਖਾਉਂਦਾ ਸੀਗਾ ਆਪਣੇ ਫਰੈਂਡ ਨੂੰ, it's gone over 400% nearly। I think it's giving me to over $200 ਤੋਂ ਉੱਪਰ ਮੇਰਾ ਬਣਿਆ ਹੋਇਆ। ਮੈਂ I was like literally kind of thinking ਕਿ ਮੈਂ ਉਦੋਂ ਸੋਚ ਲੈਂਦਾ ਇਦਾਂ ਕੁਝ ਦਿਮਾਗ ਦੇ ਵਿੱਚ ਕਿ ਉਹ look at this coin। ਮੈਂ ਸਿਰਫ ਇਨਵੈਸਟ ਤਾਂ ਕਰਦਾ because it's crypto.com coin, so I thought it's exchange coin anyway, so it will be staying around same price for longer ਹੈ ਨਾ। ਜੇ ਜਿਹੜੇ exchange coin ਹੁੰਦੇ because they growing, ਜਿੰਨੀਆਂ ਵੀ ਐਕਸਚੇਂਜਾਂ ਦੇ coin ਆ BNB, this is why it's going Binance coin। ਤਾਂ crypto ਦਾ is one of the cheapest one at the moment, crypto.com ਦਾ coin ਜਿਹੜਾ Crow, it's only 40 cents still। ਤੇ I think ਜਿੱਦਾਂ exchange grow ਹੁੰਦੀ ਆ the coins grow as well, so Kucoin is one of those as well। ਤੇ ਜਿਹੜਾ crypto.com ਦਾ actually coin ਆ by the way is 22nd coin। ਜਿਹੜਾ Kucoin ਆ is 76th number coin। ਇਹ $26 ਦਾ, ਪਰ ਜਿਹੜਾ crypto.com ਦਾ coin ਹੈ 22ਵੇਂ ਨੰਬਰ ਤੇ ਆ, it only 42 cent at the moment। it has grown quite a lot, like last 7 ਦਿਨਾਂ ਦੇ ਵਿੱਚ it's grown 18% only, but longer time it has grown a lot। I think around 400% ਮੇਰੇ ਜਿੱਥੇ ਤੱਕ ਮੈਂ ਦੇਖਿਆ ਆਪਣੇ ਪੈਸੇ ਕਨਵਰਟ ਹੋਏ। ਤੇ so even ਜੇ £1,000 ਪਾਇਆ ਹੁੰਦਾ ਤਾਂ that could have turned into 4,000 by now। so that's how I think।
ਤੇ ਹੋਰ ਜਿਹੜਾ ਕ੍ਰਿਪਟੋ ਦੇ ਵਿੱਚ ਉੱਦਾਂ ਕੋਇਨਸ ਆ, um, Zcash, Helium, HNT. That's quite good. ANKR, Mina, Dash. ਉਹ ਤੋਂ ਇਲਾਵਾ ਜਿਹੜੇ TRX ਵਗੈਰਾ, TRX ਤਾਂ ਮੈਂ ਬਹੁਤ ਚਿਰ ਪਹਿਲਾਂ ਵੀ ਕਿਹਾ, ਇਟਸ ਵੈਰੀ ਚੀਪ ਕੋਇਨ, ਇਟਸ ਗੁੱਡ ਟੂ ਬਾਈ ਸਮਥਿੰਗ ਲਾਈਕ ਦੈਟ। 8-10 ਸੈਂਟ ਤੇ 10 ਜਿੰਨੇ ਵੀ ਕੋਇਨ ਆ ਅਰਾਊਂਡ, ਜਿਹੜੇ ਗੁੱਡ ਕੋਇਨ ਆ ਟੌਪ 50 ਟੌਪ 60 ਦੇ ਵਿੱਚ ਆ, ਪਰ ਇਹਨਾਂ ਦੀ ਪ੍ਰਾਈਸ ਅਰਾਊਂਡ ਫਿਊ ਪੈਂਸ ਆ। ਸੋ ਇਟਸ ਗੁੱਡ ਟੂ ਇਨਵੈਸਟ 10-20 ਡਾਲਰ, $50 ਇਦਾਂ ਦੇ ਵਿੱਚ, ਜਿਹੜੇ ਤੁਹਾਨੂੰ ਲੱਗਦਾ ਕਿ ਹਾਂ ਜੇ ਕੱਲ ਨੂੰ $10 ਦੀ ਬਜਾਏ 5 ਵੀ ਰਹਿ ਗਿਆ, ਮੈਨੂੰ ਕੋਈ ਫਰਕ ਨਹੀਂ, ਪਰ ਇਟ ਕੈਨ ਟਰਨ, if it goes over 1000%, it turns big money for you. And this is how you secure your portfolio. You create them, these plans ਜਿਹੜੇ ਸਸਤੇ coin ਆ ਉਹਨਾਂ ਤੇ ਲੈ ਕੇ, then you just wait for them to be run up and having a good result. ਕ੍ਰਿਪਟੋ ਦੇ ਆਈ ਥਿੰਕ ਜਿਹੜੇ ਓਬਵੀਅਸਲੀ ਮੇਰੇ 3 ਕੋਇਨ ਮੈਂ ਰეკਮੈਂਡ ਕੀਤੇ ਸੀਗੇ, ਓਬਵੀਅਸਲੀ ਆ ਬੌਟ them, ਜਿਹੜੇ ਇਥੀਰੀਅਮ ਦੇ ਸਬਸਟੀਟਿਊਟ ਆ। Solana is one of my favorite one. ਤੇ ਈਵਨ ਜੇ ਤੁਸੀਂ ਇਨਵੈਸਟ ਵੀ ਕਰਤਾ, ਐਂਡ ਇਫ ਯੂ ਸੀ ਲੁਕਿੰਗ ਐਟ ਕਿ ਤੁਹਾਡੇ ਪੈਸੇ ਡਾਊਨ ਹੋਏ ਆ ਜਾਂ ਕਿੱਦਾਂ ਆ, ਦਿਸ ਦੀ ਕ੍ਰਿਪਟੋ ਮਨੀ ਇਜ਼ ਸਮਥਿੰਗ ਯੂ ਹੈਵ ਟੂ ਵੇਟ ਫॉर them to grow, ਜਿਹੜੇ ਕਈ ਕੋਇਨ ਹੁੰਦੇ ਆ। ਐਂਡ what else was it? God, it was KPT, Solana and Apex. ਜਿਹੜਾ ਸੀਗਾ ਮੇਰਾ, ਮੈਂ ਤੁਹਾਨੂੰ ਦੂਜਾ ਕੋਇਨ ਦੱਸਿਆ ਸੀ, ਤੀਜਾ ਸੌਰੀ। Let me see. Dogecoin ਮੈਂ ਤੁਹਾਨੂੰ ਦੱਸਿਆ ਸੀ, Dogecoin is one of the good ones as well. Dogecoin, don't just think ਕਿ ਉਹ Dogecoin ਦੇ ਵਿੱਚ, ਕਾਫੀ ਲੋਕਾਂ ਮੈਂ ਦੇਖਿਆ ਕਿ ਕੁਐਸਚਨ ਪੁੱਛਦੇ ਕਿ ਉਹ there is no movement and stuff। ਜਿਹੜੀ ਮੈਂ ਨਿਊਜ਼ ਸ਼ੇਅਰ ਕੀਤੀ ਸੀ, this news is already in the market, ਇਹਦੇ ਨਿਊਜ਼ ਦੇ ਆਉਣ ਨਾਲ ਨਹੀਂ, ਪਰ ਜਦੋਂ ਇਹ ਐਕਚੁਅਲੀ ਪ੍ਰੋਜੈਕਟ ਲਾਂਚ ਹੋਣਾ ਆ, that's when you see the Dogecoin ਦੀ price is moving, and it can be it can pre-do it, ਪਹਿਲਾਂ ਵੀ ਹੋ ਸਕਦੀ ਆ। ਜਦੋਂ ਇਹ obviously as soon as the project start developing, as soon as it's ready to launch, dates fix ਹੋ ਗਈਆਂ, ਸਾਰਾ ਕੁਝ ਫਿਕਸ ਹੋ ਗਿਆ, that's when you see ਹਾਂਜੀ, I'm tired, I had a long day। ਜਾਂ ਜਿਹੜਾ ਤੇਰੀ ਕ੍ਰਿਪਟੋ ਮੈਂ ਦੱਸਿਆ ਸੀ, I can give you these coins, Avalanche, ਇੱਕ ਤਾਂ obviously Solana ਆ, Solana is gone bit high up, its ticker is SOL। ਜਿਹੜਾ ਦੂਜਾ ਆ Cadena, KADENA, ਇਹਦਾ KDA ਆ, ਐਂਡ ਜਿਹੜਾ ਥਰਡ ਆ Avalanche ਆ, AVAX ਇਹਨਾਂ ਦਾ। Avalanche ਤੇ KDA are cheaper, so it's good to get into these ones। ਤੇ ਦੂਜਾ Dogecoin, obviously XRP and ADA, they due, ਇਹਨਾਂ ਦੀ ਵੀ due ਆ ਹੁਣ push up, so we just waiting on them to have some movements really। XRP, the reason there's a very quiet period going with the XRP because I think quite a lot of people are getting out of it, getting tired। ਪਰ ਮੈਂ ਕੱਲ ਪਰਸੋਂ ਰਿਪੋਰਟ ਪੜ੍ਹਦਾ ਸੀ, in UK, people in any cryptocurrency, people have a biggest investment in XRP। so UK ਦੇ ਵਿੱਚ ਸਾਰਿਆਂ ਨੂੰ ਜ਼ਿਆਦਾ ਜਿਹੜੀ cryptocurrency ਦੇ ਵਿੱਚ ਇਨਵੈਸਟਮੈਂਟ ਹੈ is XRP, where the investment is parked। OCGN, I think OCGN ਮੈਂ ਬਾਰ ਇਹੀ ਕਿਹਾ ਕਿ OCGN ਸ਼ੇਅਰ ਡਿਪੈਂਡ ਔਨ ਕੰਪਲੀਟਲੀ ਇਹਨਾਂ ਨੂੰ ਪਰਮਿਸ਼ਨ ਮਿਲਦੀ ਜਾਂ ਨਹੀਂ। ਜਦੋਂ ਇਹਨਾਂ ਨੂੰ ਪਰਮਿਸ਼ਨ ਮਿਲ ਗਈ, they get the jump, sell the stock, and after few days they get something negative, after few days they get profit taking happen, and ਜਦੋਂ $9 ਤੋਂ ਥੱਲੇ 8-7-8 ਦੇ ਰਾਉਂਡ ਆਉਂਦਾ ਆ, buy it again and then wait for the next pump। OCGN has been doubling money for so many people and so many times। selling my coins, I actually need to show you guys that video ਜਿਹੜੀ ਮੈਂ ਆਪਣੀ ਜਿਹੜੀ ਪੋਰਟਫੋਲੀਓ ਬਣਾਇਆ ਸੀਗਾ। ਮੈਂ ਤੁਹਾਨੂੰ ਦੱਸਿਆ ਸੀਗਾ ਕਿਹੜੇ ਕੋਇਨਾਂ ਹੋਲਡ ਕਰਦਾ। I need to show you that portfolio in full, ਤੇ also I will tell you guys the reason that portfolio, ਮੈਨੂੰ ਕਾਫੀ ਨੇ ਪੁੱਛਿਆ ਏਦਾਂ ਕਿੱਦਾਂ ਹੋ ਸਕਦੀ ਹੈ ਇੱਕੋ ਥਾਂ ਤੇ ਸਾਡਾ ਸਾਰਾ ਪੋਰਟਫੋਲੀਓ। that's not where I hold my portfolio, that's a coin market cap। ਉਹ ਐਪ ਆ coin market cap, ਜਿਹੜੀ ਮੈਂ ਤੁਹਾਨੂੰ ਬਹੁਤ ਰਿਕਮੈਂਡ ਕਰਦਾ ਹੁੰਦਾ। ਮੇਰਾ ਜਿਹੜਾ ਪੋਰਟਫੋਲੀਓ, I got crypto.com, Coinbase,
I got portfolio in Kucoin. I got portfolio in eToro. I got crypto.com, Binance, KuCoin, Coinbase, eToro, 5 ਜਗ੍ਹਾ ਡਿਫਰੈਂਟ ਜਗ੍ਹਾ ਦੇ ਉੱਤੇ ਆ ਪੋਰਟਫੋਲੀਓ ਜਿਹੜਾ ਮੇਰਾ ਸਪਰੈਡ ਹੋਇਆ। ਸੋ ਹਾਊ ਆਈ ਡੂ ਇਟ, ਉਹਦੇ ਤੇ ਇੱਕ ਫੈਸਿਲਿਟੀ ਆ। ਦ ਰੀਜ਼ਨ ਆਈ ਚੂਜ਼ ਕੋਇਨ ਮਾਰਕੀਟ ਕੈਪ ਬਿਕੋਜ਼ ਦੈਟਸ ਮੋਸਟ ਅਪ ਟੂ ਡੇਟ ਐਪ, ਜਿਹੜੀ ਸਾਰੀਆਂ ਇਨਸੀਡੈਂਟ, ਸਾਰੇ ਕ੍ਰੈਸ਼ਿਸ, ਸਾਰੀ ਲਾਈਵ ਰਿਕਾਰਡਿੰਗ ਚਾਰਟਸ ਦੀ ਜਿਹੜੀ ਐਂਡ ਈਜ਼ੀ ਟੂ ਸੀ, ਈਜ਼ੀ ਟੂ ਯੂਜ਼ ਐਪ ਆ ਜਿਹੜੀ। ਫਿਰ ਮੈਂ ਉੱਥੇ ਤੁਸੀਂ ਸਾਰਾ ਆਪਣਾ ਪੋਰਟਫੋਲੀਓ ਮੈਨੂਅਲੀ ਐਡ ਕਰ ਸਕਦੇ ਆ। ਤੁਸੀਂ ਐਡ ਕਰ ਸਕਦੇ ਆ ਕਿ ਤੁਸੀਂ ਕਿੰਨੇ ਦਾ ਕੋਇਨ ਅੱਜ ਖਰੀਦਿਆ ਆ। obviously it will take automatically, ਜੇ ਤੁਸੀਂ ਅੱਜ ਖਰੀਦਿਆ coin you just add, ਜਦੋਂ ਤੁਸੀਂ ਖਰੀਦਿਆ crypto.com ਤੇ go in coin market cap, add that coin ਕਿ ਆਹ coin ਮੈਂ ਇੰਨਾ ਬਾਈ ਕੀਤਾ ਅੱਜ, ਉਹਨੇ ਆਪਣੇ ਆਪ ਹੀ ਉਹਦੀ ਪ੍ਰਾਈਸ ਅਪਡੇਟ ਕਰ ਦੇਣੀ ਕਿ ਅੱਜ ਇੰਨੀ ਪ੍ਰਾਈਸ ਹੈ ਇਹਦੀ। ਐਂਡ ਦੈਨ ਉਹਦੇ 'ਚ ਬਹੁਤ ਸਾਰੀਆਂ ਹੋਰ ਆਪਸ਼ਨਸ ਹੈ ਜਿੱਥੇ ਤੁਸੀਂ ਦੇਖ ਸਕਦੇ ਆ ਕਿ ਉਹਦੀ ਟਾਰਗੇਟ ਪ੍ਰਾਈਸ ਕੀ ਹੋਣੀ ਚਾਹੀਦੀ ਤੁਹਾਡੀ। ਦੇਰ ਇਜ਼ ਨੋ ਆਟੋਮੇਟਡ ਟਾਰਗੇਟ ਪ੍ਰਾਈਸ, ਸਾਨੂੰ ਸੈੱਟ ਕਰਨੀ ਪੈਂਦੀ ਹੈ। ਸੋ ਆਈ ਵਿਲ ਸ਼ੇਅਰ ਇਨ ਨੈਕਸਟ ਵੀਡੀਓ ਕਿ ਮੈਂ ਕਿੱਦਾਂ ਆਪਣੀਆਂ ਟਾਰਗੇਟ ਪ੍ਰਾਈਸਿਸ ਸੈੱਟ ਕੀਤੀਆਂ। ਸੋ ਵਨਸ ਆਈ ਗੈਟ that target price, ਮੇਰਾ ਆਪਣੇ ਆਪ ਅਲਰਟ ਟ੍ਰਿਗਰ ਹੋ ਜਾਣਾ ਥਰੂ that app, and then I will be selling it। ਹਾਂ, if it comes to bear market, ਮੇਰੇ ਜਿਹੜੇ ਸਟਾਪ ਲਾਸਿਸ ਆ ਮੈਂ ਤੁਹਾਨੂੰ ਉਹ ਦਿਖਾ ਲੂੰਗਾ ਉਹ ਕਿੱਦਾਂ ਮੈਂ ਉਹਦੇ ਤੇ ਲਾਏ, ਉਹ ਵੀ ਅਲਰਟ ਵਾਂਗੂ ਲਾਏ ਹੁੰਦੇ ਆ। ਬਿਕੋਜ਼ ਮੈਂ I don't do trading, I actually buy the crypto। ਸੋ ਉਹਦੇ ਚ ਇਦਾਂ ਹੁੰਦਾ ਕਿ ਸਟਾਪ ਲਾਸਿਸ ਡਸਨਟ ਵਰਕ, ਸੋ ਤੁਹਾਨੂੰ ਅਲਰਟ ਲੈਵਲ ਲਾਉਣੇ ਪੈਂਦੇ ਆ। ਸੋ ਵੈਨ ਦ ਕ੍ਰਿਪਟੋ ਡ੍ਰੌਪਡ ਐਟ ਸਰਟਨ ਲੈਵਲ I will sell it। So as long as it give me some profit, so I will sell it, that's how I do it। But I need to show you guys that in a video। ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਂਗਾ ਉਹ ਐਪ ਦੇ ਵਿੱਚ ਜਾ ਕੇ ਈਚ ਕੋਇਨ ਦੇ ਉੱਤੇ ਕਲਿੱਕ ਕਰਕੇ then I'll show you ਕਿ ਕਿੱਦਾਂ ਕਿੱਦਾਂ ਮੈਂ ਟਾਰਗੇਟ ਰੱਖਦਾ ਆ। once your portfolio grow big, ਤੁਹਾਨੂੰ ਇਹ ਚੀਜ਼ਾਂ it's called managing your portfolios। ਤੁਹਾਨੂੰ portfolio management apps ਜ਼ਰੂਰੀ ਯੂਜ਼ ਕਰਨੀਆਂ ਚਾਹੀਦੀਆਂ ਆ। the reason I use portfolio management because ਤੁਹਾਨੂੰ ਆਪਣਾ ਜਿਹੜਾ ਐਕਚੁਅਲ ਜਿੱਥੇ ਪੋਰਟਫੋਲੀਓ ਹੋਲਡ ਕੀਤਾ ਹੈ ਉਹ ਐਪਸ ਨੂੰ ਤੁਹਾਨੂੰ ਬਾਰ-ਬਾਰ ਚੈੱਕ ਨਹੀਂ ਕਰਦੇ ਰਹਿਣਾ ਪੈਂਦਾ, ਤੁਹਾਨੂੰ ਬਾਰ-ਬਾਰ ਤੁਹਾਨੂੰ ਲੌਗ ਇਨ ਨਹੀਂ ਹੋਣਾ ਪੈਂਦਾ। Bear market, yes, it could be here anytime। Bear market is all up to what's happening in the market, ਕਿਹੜੀ news ਆਉਂਦੀ ਹੈ, ਕਿੱਦਾਂ ਆ, ਕੋਈ regulations and everything। But so far so good at the moment, fingers crossed, everything is doing well। So let's make money for next few months। That's what whole I can say। But I will carry on showing you guys in a video ਕਿ ਕਿੱਦਾਂ ਕਿੱਦਾਂ ਉਹਨੂੰ manage ਕਰੀਦਾ portfolio ਨੂੰ। Portfolio management is one of the skills you guys need to learn। ਤੇ I learned it over the time as well। ਪਹਿਲਾਂ ਮੈਂ ਵੀ ਬਹੁਤ ਖਲਾਰਾ ਪਾ ਕੇ ਦੇਖ ਹਟਿਆ। ਹੁਣ ਮੈਂ ਜਦੋਂ ਦਾ ਮੈਨੇਜਮੈਂਟ ਕਰਨੀ ਸ਼ੁਰੂ ਕੀਤੀ ਆ ਪੋਰਟਫੋਲੀਓ ਦੀ, ਤੇ ਹੁਣ ਮੇਰੇ 2 ਐਪਸ ਆ ਜਿਹੜੀਆਂ ਮੈਂ ਚੈੱਕ ਕਰਦਾ ਆਲ ਦਾ ਟਾਈਮ, ਜਿੱਥੇ ਮੇਰੀ ਸਾਰੀ ਮੈਨੂੰ ਪਤਾ ਹੈ ਕਿ ਮੇਰਾ ਕੀ ਮੈਂ ਹੋਲਡ ਕੀਤਾ ਹੋਇਆ ਤੇ ਕੀ ਉਹ ਕਰ ਰਿਹਾ ਆ। Yes, definitely। Converting coins into other coins is always a good idea um, you as long as you know which coin is pumping and jumping। ਜਿੱਦਾਂ ਹੁਣ ਮੈਟਾ ਦਾ ਰੌਲਾ ਪਿਆ ਸੀਗਾ, ਸੋ I converted a lot of coins into meta coins। ਪਰ ਜਦੋਂ ਮੈਂ ਦੇਖਿਆ ਕਿ this is just a hype, I read about it, lot about meta, I read lot about ਇੰਨੀਆਂ fake ਵੀਡੀਓ ਆ ਗਈਆਂ ਮਾਰਕੀਟ ਦੇ ਵਿੱਚ। So what I done is I actually convert all that meta coins into different new coins, different coins ਜਿਹੜੇ ਨਵੇਂ ਮਾਰਕੀਟ ਦੇ ਵਿੱਚ ਆਉਂਦੇ ਆ, to see like how the portfolio is doing। And I don't invest heavily into that। I only got like 200-400 pound 500 pound ਮੈਂ ਪਾਇਆ ਹੋਇਆ ਜਿਹੜਾ ਸਾਈਡ ਦੇ ਉੱਤੇ। but ਜਿਹੜਾ ਮੇਨ ਆ portfolio I don't really touch it। PayPal is a good one। obviously PayPal ਮੈਂ ਤੁਹਾਨੂੰ ਦੱਸਿਆ ਸੀ I bought PayPal, Facebook। so I have been sharing in my last live as well ਜਦੋਂ ਮੈਂ ਬਾਈ ਕੀਤੇ ਸੀ ਸਟਾਕ, ਤੇ ਕਾਫੀ ਜ਼ਿਆਦਾ ਉਹਦੇ ਚੋਂ ਤਾਂ ਬੰਦ ਵੀ ਹੋ ਗਏ ਆਲਰੇਡੀ ਟ੍ਰੇਡ ਜਿਹੜੇ ਆ। let me see if I can log into ਮੇਰੇ ਅਕਾਊਂਟ ਤੇ ਸਿਕਿਉਰਿਟੀ ਲੱਗੀ ਆ, so I don't use them on laptop much। nahi brother Sanjeev, I have no idea about Zill। look on Coin market cap, you can get more information over there as well।
I don't know where to see the reports. Also ਜਿਹੜੀਆਂ ਸਟਾਪ ਲਾਸਿਸ ਵਗੈਰਾ ਆ ਜਿਹੜੀ MT5 ਆ ਸੋ ਜਿਹੜਾ ਮੇਰਾ ਇੰਟੈਲ ਦਾ ਟ੍ਰੇਡ ਸੀ ਵਰਕ ਹਾਰਸ ਸੋਫੀ ਟੈਕਨੋਲੋਜੀਜ਼ ਪਲੱਗ ਪਾਵਰ ਇਹ ਸਾਰੇ ਬੰਦ ਹੋ ਚੁੱਕੇ ਆ ਆਲਰੇਡੀ ਉਹ ਤੋਂ ਇਲਾਵਾ GoPro ਰਾਇਟ Roblox SPX 500 ਤਾਂ ਮੇਰਾ ਪੁਰਾਣਾ ਆ ਤਾਂ so that's closed as well gold is closed crude Apple ਦੇ ਵੀ ਮੇਰੇ ਸਾਰੇ ਟ੍ਰੇਡ ਬੰਦ ਹੋਏ ਆ 10 ਤਰੀਕ ਦੇ so because there was a bit dip so it triggered the stop losses Coinbase yeah actually you know I will make a video on Coinbase what happened is actually I made £1,600 loss because ਇਹ ਵੀ ਇੱਕ ਤਰੀਕਾ ਹੈ actually because ਮੈਂ target to high set ਕਰ ਦਿੱਤਾ ਉਹਦੇ stop loss ਦਾ ਤੇ ਜਿਹੜੀ so ਇਹ ਚੀਜ਼ something we need to cover for stop losses actually ਜਿਹੜੇ Lloyds ਦੇ ਆ ਇਸ 50 cent 50 pence ਦਾ ਸ਼ੇਅਰ ਆ not 50 pound ਦਾ brother ਸਟਾਪ ਲਾਸਿਸ ਸਾਰਿਆਂ ਨਾਲੋਂ ਜ਼ਿਆਦਾ ਵਰਸਟ ਜਿਹੜੀ ਚੀਜ਼ ਸਟਾਪ ਲਾਸਿਸ ਦੇ ਨਾਲ ਹੋ ਸਕਦੀ ਆ ਕਿ ਜਦੋਂ ਤੁਸੀਂ ਕੋਈ ਸਟਾਪ ਲਾਸ ਬਹੁਤ ਲਾਗੇ ਸੈੱਟ ਕੀਤਾ ਆ ਉਹਦੀ ਸਟਾਕ ਦੀ ਮੂਵਮੈਂਟ ਦੇ ਜਾਂ ਕਮੋਡਿਟੀ ਦੀ ਮੂਵਮੈਂਟ ਦੇ ਉੱਤੇ ਤੇ ਰਾਤ ਨੂੰ ਜਦੋਂ ਆਪਾਂ ਸੌਂਦੇ ਆ ਜਾਂ ਮਾਰਕੀਟ ਬੰਦ ਹੋ ਜਾਂਦੀ ਆ ਜਿਹੜੀ ਜਦੋਂ ਹੁਣ ਵੀਕਐਂਡ ਦੇ ਉੱਤੇ ਆ ਸਟਾਕ ਪ੍ਰਾਈਸਿਸ ਚੇਂਜਸ ਪ੍ਰੀ ਮਾਰਕੀਟ ਜਿਹੜੀਆਂ ਹੁੰਦੀਆਂ ਆ ਜੇ ਸਾਡਾ ਸਟਾਪ ਲਾਸ ਜਿਹੜਾ ਜੇ ਮੰਨ ਲਓ ਵੀਕਐਂਡ ਦੇ ਉੱਤੇ ਕ੍ਰੈਸ਼ ਆ ਗਿਆ ਏਸ਼ੀਅਨ ਮਾਰਕੀਟ ਦੇ ਥਰੂ ਜਾਂ ਕਿਸੇ ਹੋਰ ਮਾਰਕੀਟ ਦੇ ਥਰੂ ਉਹਦੇ ਨਾਲ ਜਿਹੜੀ ਸਟਾਕ ਪ੍ਰਾਈਸ ਚੇਂਜ ਹੋਣੀ ਜੇ ਉਹ ਪ੍ਰਾਈਸ ਚੇਂਜ ਹੋ ਕੇ ਸਾਡੇ ਸਟਾਪ ਲਾਸ ਤੋਂ ਥੱਲੇ ਚਲ ਗਈ you will be making whole that loss so ਉਹ ਬਹੁਤ dangerous ਹੁੰਦਾ and this is what I had it with the Coinbase I lost $1,651 other day I show you guys ਆ ਦੇਖੋ ਆ Coinbase ਦਾ ਸੀਗਾ ਠੀਕ ਹੈ ਆਹ 100 ਸੀਗਾ ਮੈਂ ਸਟਾਕ ਬਾਈ ਕੀਤਾ Coinbase ਦਾ 348 ਪ੍ਰਾਈਸ ਸੀਗੀ ਠੀਕ ਆ ਕਿਉਂਕਿ ਉਹਦੀ ਅਰਨਿੰਗਸ ਆਉਣ ਵਾਲੀਆਂ ਸੀਗੀਆਂ ਸੋ ਮੈਂ ਇਹ ਦਿਸ ਇਜ਼ I hold Coinbase ਦਾ ਸਟਾਕ ਮੋਰ ਪਰ ਆ ਮੈਂ ਤੁਹਾਨੂੰ ਗਲਤੀ ਦਿਖਾਉਣ ਲੱਗਾ ਆਪਣੀ ਸੋ I set up the stop loss under 326.50 ਤੇ ਮੈਂ ਕਿਹਾ 348 ਨਾਲੋਂ ਬਹੁਤ ਦੂਰ ਆ ਆਹ so there is such a big difference between 348 and 326 ਤੇ ਪਰ because there was a crash overnight and ਜਦੋਂ ਸਵੇਰ ਨੂੰ ਮਾਰਕੀਟ ਓਪਨ ਹੋਈ ਤੇ ਉਹ ਟ੍ਰਿਗਰ ਹੋ ਗਿਆ ਤੇ then because it dropped down below ਤੇ ਉਹਦੇ ਨਾਲ ਮੇਰਾ ਉਸ ਘਾਟਾ ਪੈ ਗਿਆ so this is what I think ਤੁਹਾਨੂੰ ਯਾਦ ਹੋਣਾ ਆ SPX 500 ਜਦੋਂ ਲਾਸਟ ਸਤੰਬਰ ਦੇ ਵਿੱਚ ਡਿਪ ਆਈ ਸੀ ਯਾਦ ਆ ਮੈਂ ਤੁਹਾਨੂੰ ਕਿਹਾ ਸੀ ਇੰਡੈਕਸਿਸ ਬਾਈ ਕਰ ਲਓ ਆ ਮੈਂ SPX 500 ਉਦੋਂ ਬਾਈ ਕੀਤਾ ਸੀ and that one closed Friday ਕਿਉਂਕਿ Friday ਕਾਫੀ ਡਿਪ ਆਈ ਸੀ ਕਈਆਂ ਸਟਾਕਸ ਦੇ ਵਿੱਚ ਤੇ ਆ ਤਿੰਨੇ ਐਪਲ ਦੇ ਆ $80 $700 and $59 and so I'll show you these ones as well ਆ Roblox ਯਾਦ ਆ ਆਪਾਂ ਲਾਸਟ ਸੰਡੇ ਬਾਈ ਕੀਤਾ ਸੀ I think ਜਦੋਂ ਲਾਸਟ ਸੰਡੇ ਤੁਸੀਂ ਲਾਈਵ ਸੀਗੇ ਆ Roblox that's 1000 profit just Roblox the straight ਆ SPX 500 ਹੈ ਮੈਂ ਦੂਜਾ ਬਾਈ ਕੀਤਾ ਸੀਗਾ ਲੋਟ ਸੋ ਇਹ ਵੀ ਕਲੋਜ਼ ਹੋ ਗਿਆ ਸੀਗਾ ਆ 골ਡ ਹੈ ਉਦੋਂ 골ਡ ਦੀ ਮੂਵਮੈਂਟ ਹੋਈ ਸੀਗੀ ਮੈਂ ਤਾਂ ਦੱਸਿਆ ਸੀ ਸਾਰਿਆਂ ਨੂੰ ਮੋਸਟਲੀ ਲੋਕਾਂ ਨੂੰ ਕਿ ਜੇ 1827 ਦਾ 1827 ਦਾ ਰੈਜ਼ਿਸਟੈਂਸ ਬ੍ਰੇਕ ਹੋ ਗਿਆ ਕਿਉਂਕਿ 1813 ਤੇ ਮੈਂ ਬਾਈ ਕੀਤਾ ਸੀ ਜਦੋਂ when it was going up so ਜੇ 1827 ਦਾ ਰੈਜ਼ਿਸਟੈਂਸ ਬ੍ਰੇਕ ਹੋ ਗਿਆ then it will be long run so this is what it stopped at 1847 ਜਿਹੜਾ ਮੇਰਾ ਟਾਰਗੇਟ ਸੀ ਹੁਣ ਜੇ ਇਹ ਰੈਜ਼ਿਸਟੈਂਸ 18 ਮੈਂ ਇੱਥੇ ਕੱਲ ਨੂੰ ਬਾਈ ਕਰਨਾ ਆ ਪਰ don't just jump into buy it the reason I'm buying it because ਮੇਰੀ next resistance ਜਿਹੜੀ ਹੈਗੀ ਆ 800 1870 75 ਦੇ ਅਰਾਊਂਡ ਆ ਜੇ ਉਹ ਰੈਜ਼ਿਸਟੈਂਸ ਬ੍ਰੇਕ ਹੋ ਗਈ then my target profit taking target will be 1900 so 1920 1915 around in that
So these are, as you can see, there's a few mistakes are done ਜਿਹੜੇ ਮੈਂ ਉਦੋਂ ਸਟਾਕ ਬਾਏ ਕੀਤੇ ਸੀ ਯੂਪੀਐਸ ਦਾ ਐਂਡ ਦਿਸ ਇਜ਼ Amazon ਮੈਂ ਗਲਤੀ ਨਾਲ ਮੇਰਾ ਹੱਥ ਲੱਗ ਗਿਆ ਸੀਗਾ I opened it and luckily I managed to close it at 3 pence loss only. I didn't want to ਆ ਕੋਕਾ-ਕੋਲਾ ਆ ਕੋਕਾ-ਕੋਲਾ ਨਾਲ ਵੀ ਇਦਾਂ ਹੋਇਆ ਕੋਕਾ-ਕੋਲਾ ਦਾ ਸਟਾਕ ਮੈਂ ਕਾਫੀ ਦੇਰ ਤੋਂ ਸਟਾਕ ਹੋਲਡ ਕੀਤਾ ਸੀ ਪਰ ਬਿਕੋਜ਼ ਇਹਨਾਂ ਦੀਆਂ ਜਿਹੜੀਆਂ ਆਫਟਰ ਮਾਰਕੀਟ ਅਰਨਿੰਗਸ ਆਈਆਂ ਸੀਗੀਆਂ ਉਹਦੇ ਤੋਂ ਬਾਅਦ ਕੋਕਾ-ਕੋਲਾ ਦਾ ਸਟਾਕ ਕ੍ਰੈਸ਼ ਹੋ ਗਿਆ ਉਸ ਕ੍ਰੈਸ਼ ਹੋਣ ਦੇ ਨਾਲ ਜਿਹੜਾ ਕੀ ਸਾਦੇ ਹੁੰਦੇ ਉਹਨੂੰ what to say it trigger the stop loss basically ਉਹ stop loss ਦੇ trigger ਹੋਣ ਦੇ ਨਾਲ ਇਹ affected ਜਿਹੜੇ minus ਦੇ trade ਬੰਦ ਹੋਏ ਆ and that's what it happens. Oh god, I'm too tired. I use mainly trade 212 to set up my targets for the stock. The crypto the targets I use coin market cap. That's what I use. So see how you. MRNA, I think it's MRNA which profit taking ho gaya already. Let me just see what's happening with MRNA. I think most of yeah, it had a profit taking past 5 days, past 1 month. ਹੁਣ mRNA ਦਾ ਸਟਾਕ ਸਿਰਫ ਇਹੀ ਆ ਕਿ the only way we can hold on to it now is either average it down or wait for it to get back up because ਜਿੰਨੀਆਂ ਵੀ ਹੁਣ ਕੋਵਿਡ ਦੀਆਂ ਵੈਕਸੀਨੇਸ਼ਨ ਵਾਲੀ ਕੰਪਨੀਆਂ ਆ ਜਿੰਨੀਆਂ ਵੀ ਵੈਕਸੀਨੇਸ਼ਨ ਵਾਲੀ ਕੰਪਨੀਆਂ they going to start making profit. They already declared it कि they're going to start selling medicine on profit now because I think they have finished their obligations towards the governments. So now this is the time for them to commercially sell their medications. So ਉਹਦੇ ਕਰਕੇ it will definitely be a good profit money making things happening with all these vaccination companies. So they will be in a lot more demand now because ਤੁਹਾਨੂੰ ਇੰਨਾ ਯਾਦ ਹੋਣਾ ਚਾਹੀਦਾ ਕਿ COVID is still not finished. It's still in the medication is still in high lot demand. I'm not sure, Samraji, you can set targets on Robinhood because ਮੈਂ ਕਦੀ use ਨਹੀਂ ਕੀਤੀ but have a look. There must be a way of mostly ਜਿਹੜੇ targets ਹੁੰਦੇ ਆ CFD accounts ਦੇ ਵਿੱਚ ਹੁੰਦੇ ਆ if you're using trading they can have different targets set on those ones. Neo and PayPal both hold. Neo and PayPal, the long run. Neo target is $60. My target is PayPal. I'll keep it for longer term, at least 323, above 300. I don't know what's the current price now. मैं उधर buy किया सीगा. Yeah, it's a 300 at least target PayPal. That's what I can say. Thank you, Harry. I think somebody was asking कि Robinhood च कर सकदे कि नहीं. I have no idea about this coin, engine coin. Bajbaji.
ਨਹੀਂ ਜੀ, ਟ੍ਰੇਡ 212 ਦੇ ਵਿੱਚ ਕੋਈ ਰਜਿਸਟਰ ਨਹੀਂ ਕਰ ਸਕਦਾ ਹੁਣ, ਬਿਕੋਜ਼ ਦੇ ਡੋਂਟ ਟੇਕ ਐਨੀ ਨਿਊ ਕਸਟਮਰਸ। ਉਹਨਾਂ ਕੋਲ ਆਈ ਥਿੰਕ ਪੁਰਾਣੇ ਕਸਟਮਰ ਇੰਨੇ ਜ਼ਿਆਦਾ ਤੇ ਪੈਂਡਿੰਗ ਐਪਲੀਕੇਸ਼ਨਸ ਇੰਨੀਆਂ ਜ਼ਿਆਦਾ ਆ, ਦੇ ਡੋਂਟ ਰੀਅਲੀ ਟੇਕ ਐਨੀ ਨਿਊ ਕਸਟਮਰਸ ਐਟ ਦ ਮੋਮੈਂਟ, ਬਟ ਦੇ ਵਿਲ ਡੂ ਸਮਟਾਈਮਸ ਇਨ ਦ ਫਿਊਚਰ। ਤੇ ਜਦੋਂ ਕਰਨ ਲੱਗ ਪਏ ਦੈਨ ਆਈ ਥਿੰਕ ਯੂ ਗਾਇਜ਼ ਵਿਲ ਨੋ। ਥੈਂਕ ਯੂ ਰੁਪਿੰਦਰ, ਥੈਂਕ ਯੂ। Metaverse is just a digital world, really. It's the digital reality they're converting into metaverse. I think metaverse is not new. Microsoft area or Google, they already tried to convert all that before Facebook jumps in. They try to make these smart glasses, Microsoft HoloLens. ਇਹ ਬਹੁਤ ਪੁਰਾਣੇ ਪ੍ਰੋਡਕਟ ਹੈ ਮਾਈਕਰੋਸਾਫਟ ਦਾ ਤੇ ਗੂਗਲ ਦਾ, ਜਿਹੜਾ ਨੇ ਗੂਗਲ ਗਲਾਸਿਸ ਤਿਆਰ ਕੀਤੀਆਂ ਸੀਗੀਆਂ। ਸੋ ਦੇ ਹੈਡ ਹੋਲ ਦੈਟ ਸਿਨੈਰੀਓ ਇਨ ਮਾਈਂਡ, ਪਰ ਆਈ ਥਿੰਕ ਉਸ ਟਾਈਮ ਦੇ ਉੱਤੇ ਇੰਨਾ ਜ਼ਿਆਦਾ ਡਿਵੈਲਪ ਨਹੀਂ ਸੀ। ਈਵਨ ਜਿਹੜੇ ਮਾਈਕਰੋਸਾਫਟ ਦੇ ਹੈਲੋਲੈਂਸ ਆ, ਦੇ ਵਾਸ ਡਿਜ਼ਾਈਨ ਟੂ ਪ੍ਰੋਵਾਈਡ ਵਰਚੁਅਲ ਰਿਐਲਿਟੀ ਇੱਦਾਂ ਕਿ ਜਿਹੜੇ ਬੰਦੇ ਨੂੰ ਘਾਹ ਨਹੀਂ ਪੁੱਟਣਾ ਆਉਂਦਾ, ਹੀ ਕੁਡ ਹੈਵ ਰਿਪੇਅਰਡ ਬਾਈਕ, ਮਤਲਬ ਹੀ ਕੁਡ ਹੈਵ ਰਿਪੇਅਰਡ ਕਾਰ। ਇੰਨੇ ਉਹ ਜਿਹੜੇ ਹੈਲੋ ਲੈਂਸ ਆ, ਉਹ ਇੰਨੇ ਵਧੀਆ ਸਫੀਸ਼ੀਐਂਟ ਇਦਾਂ ਡਿਜ਼ਾਈਨ ਕੀਤੇ ਆ, ਐਂਡ ਦੇ ਸਟਿਲ ਵਰਕਿੰਗ ਔਨ ਦੈਟ ਪ੍ਰੋਜੈਕਟ। ਆਈ ਥਿੰਕ ਇਫ ਆਮ ਨਾਟ ਰੋਂਗ, ਆਈ ਹੈਵਨਟ ਚੇਜ਼ਡ ਅਪ ਦੈਟ ਪ੍ਰੋਜੈਕਟ ਫਰੋਮ ਲੌਂਗ ਟਾਈਮ। ਉਹ ਬਹੁਤ ਉਹਨਾਂ ਦਾ ਵਧੀਆ ਪ੍ਰੋਜੈਕਟ ਸੀ ਮਾਈਕਰੋਸਾਫਟ ਦਾ। ਪਰ ਮੈਟਾ ਜਿਹੜਾ ਹੁਣ ਮੈਟਾਵਰਸ ਹੈ, ਰਾਈਟ, just be very careful, don't get hyped, don't get dragged around with these hypes. Only problem comes is ਕਿ ਇਹ ਜਿਹੜੇ metaverse ਹੋਣ ਜਿਹੜੇ ਪੰਪ ਹੋ ਰਹੇ ਆ, this is a whole operation, this is a massive operation run by Facebook to divert the attention from what Facebook had done to the people in the past. So Facebook ਕੰਪਨੀ ਦਾ ਜਿਹੜਾ ਬੈਡ ਜਿਹੜੀ ਇਮੇਜ ਸੀ ਬਣੀ ਲੋਕਾਂ ਦੇ ਵਿੱਚ, ਡੇਟਾ ਥੈਫਟ ਔਰ illegal tracking and all that, ਜਿਹੜੇ ਇਹਨਾਂ ਦੇ ਇੰਨੇ ਕੇਸਿਸ ਚੱਲਦੇ ਆ ਫੇਸਬੁੱਕ ਦੇ ਅਗੇਂਸਟ, ਕਾਂਗਰਸ ਵਾਸ ਅਗੇਂਸਟ Facebook. So Facebook decided to change their name and divert the attention. They run a big marketing campaign, they hired so many influencers to do that, and this is what the influencers did. They're showing like half of the fake videos. Oh, this new metaverse coming, you can touch the stones, you can touch the water and all. This is bloody fake. This is not a real, these things, they you can't actually, virtual reality, you cannot touch things, you can feel it, you can smell it. 4D film ਆਪਾਂ ਦੇਖਦੇ ਹਾਂ, we can, you need to be in that kind of zone where you can feel these things, but you cannot touch them, you cannot have it in your hand or anything. Virtual reality will never happen like that. Time traveling, ਹੁਣ ਕਿੰਨੇ ਸਾਲ ਹੋ ਗਏ ਆ, ਬਹੁਤ ਸਾਰੇ ਲੋਕੀ ਬਲੀਵ ਕਰਦੇ ਹੋ time traveling. It's actually, it's not possible. Time traveling is not possible because time does not exist. Time ਤਾਂ exist ਹੀ ਨਹੀਂ ਹੈਗਾ, ਤਾਂ ਉਹਦੀ traveling ਕੀ ਕਰਨੀ ਹੈ? It's a myth. Time is just a myth for humans to measure the days to the ਇੱਕ time ਤੋਂ ਦੂਜੇ time ਦੇ ਉੱਤੇ ਜਾਣ ਲਈ। It's just a myth. It's the word we use. Think like that. It's not a time is not a god ਨੇ ਬਣਾਇਆ, ਜਾਂ time is not a ਗੈਸਾਂ ਨਾਲ ਬਣਿਆ, ਜਾਂ ਸਾਡੇ planet ਵਾਂਗੂ ਜਾਂ ਕੁਛ। Time is just a myth. There's no travel. This is what meta is all about. Metaverse is just a digital world. It's gonna create hypes, it's gonna create so many things, people are gonna lose money, and after 5-6 months, a year, it's gonna all go quiet, because this is a big marketing campaign run by Facebook to divert the people's attention from their lawsuits and everything, whatever is happening. XRP lawsuit definitely is dragging now. Even I'm running out of patience with that. I think Rivian, my target was 1 year target for by next year Christmas was 1,000. This is what I can say. Uh, this XRP is literally just running on my nerves now. Wish, obviously I just covered before Harry as well. Wish they did a CEO, they have sacked the Wish CEO. So what's happening is companies getting a bit hyped in the stock because of that. He have done very well job
expanding the Wish into as an international company. But I think he have run out of ideas, or he have run out of how to operate that big operations. And maybe literally, obviously, he haven't got that experience as well, because that was his life's first project, which when he bring it to that level. They This is where company sacked him. They decided to sack him even without having a replacement. uh, um, ਤੋ ਉਹਦੇ ਨਾਲ ਹੋ ਕੀ ਗਿਆ, ਹੁਣ ਹੋ ਕੀ ਗਿਆ ਕਿ ਇਨਵੈਸਟਰਸ ਗੋਟ ਬਿਟ ਮੋਰ confident into Wish management directors, because if they can sack CEO, ਜਿਹੜਾ CEO ਨੇ build ਕੀਤਾ Wish brand, then that means they are really serious about Wish to bring it more energy into the management, into their operations. uh, ਇਹਨਾਂ ਜਿਹੜੀ constant earnings Wish ਦੀ ਆਈਆਂ, they not been good as well. So now the stock is the hope from investors, showing that confidence ਕਿ ਯਾਰ ਜਿਹੜਾ ਨਵਾਂ CEO ਆਊਗਾ ਐਟਲੀਸਟ ਉਹ ਪੁਰਾਣੇ ਨਾਲੋਂ ਤਾਂ ਵਧੀਆ ਹੋਊਗਾ. So this is what the stock is jumping on. So the only thing I suggest is I will sell whole my Wish stock as long as it touch $9 or $10. That's what my target will be. It can be targeted by short sellers like it was done before. It can even go a lot higher, but मेरा target $9-10 है. जे $9-10 तो ऊपर चले गया, I will hold on to it and put my stop losses to at least $10. Rupinder, say, what you guys doing? Say Rupinder once. ਹੱਸ ਲਿਆ ਕਰੋ. ਅੱਛਾ, ਥੈਂਕ ਯੂ ਰੁਪਿੰਦਰ. I'm so tired brother. I was out. ਮੈਂ ਅੱਜ ਬਸ ਬਾਹਰ ਸੀਗਾ ਠੰਡ 'ਚ, ਮੇਰੇ ਫਰੈਂਡਾਂ ਨਾਲ ਵੀਡੀਓ ਬਣਾਉਂਦੇ ਸੀਗੇ. ਉਹ ਮੇਰਾ ਇੱਕ ਹੋਰ ਫਰੈਂਡ ਹੈ, ਐਕਚੁਅਲੀ I want to introduce my that friend one of the time. ਉਹ ਆ ਜਿਹਨੇ ਮੈਨੂੰ ਟਿਕਟੌਕ ਬਣਾਉਣ ਤੇ ਲਾਇਆ. Rivian is overpriced in terms of, yes, Rita. Rivian is overpriced, definitely. It's same like Tesla, but I won't take that. I won't buy that in terms of how companies behave, their stock behaving, because I think Rivian, because it's got Amazon, big attachment with Amazon, and Jeff Bezos taking it personally against Elon Musk. Even ਜਿਹੜੀ ਉਹਨਾਂ ਦੀ IPO ਸੀਗਾ Rivian ਦਾ, it shared Tesla as a competitor personally in those paperworks. So this is where it's getting personal bit now. It's a big business rivalry. And it's going to go a long way. So let's see where it ends up. As long as it's making us money, sanu koi parwah nahi. This is what I want. Make money and money. This is the whole purpose. We're sitting here all just to make money. Shiba bhaji nahi, mera na Raj hai. Mera na Shiba nahi hega. That's it. Make me money. Yes, make me money. Fill the banks. Okay, guys, I'm gonna go offline now. 7:30 हो गया. मैं भी यार, I've been very much hitched into this Netflix series ਜਿਹੜੀ ਕੀ ਉਹ games ਹੀ ਚੱਲੀਆਂ ਆ. So I'm gonna spend a couple of episodes watching them, couple of hours maybe before I go to bed. ਤੇ ਫਿਰ ਸਵੇਰ ਨੂੰ ਮਾਰਕੀਟ ਦੀ ਤਿਆਰੀ ਸ਼ੁਰੂ ਹੋ ਜਾਣੀ ਆ, 5 ਵਜੇ ਉੱਠਣਾ. So Monday morning, let's see what happen in Asian markets and stuff. Good night, guys. XRP, Solana, ADA, SHIB, that's definitely, all of them are good. All of them are good. All of them. If you want to see invest less, then obviously look at the cheaper coin. But you can buy all four as well. They're really good one. I got all four. ਹਾਂਜੀ ਰੁਪਿੰਦਰ, ਅਮਰਦੀਪ, ਤੁਸੀਂ ਪਤਾ ਨਹੀਂ ਕੀ ਗੇਮਾਂ ਖੇਲੀ ਜਾਂਦੇ ਆ. Oh, all right, guys. Have a lovely evening. Thank you for staying with me and talking boring things, है ना. ਕਾਫੀ ਲੋਕ ਮੈਨੂੰ ਕਹਿੰਦੇ ਨੇ ਭਾਜੀ ਕਈ ਵਾਰ ਬੋਰਿੰਗ ਜਿਹਾ ਹੋ ਜਾਂਦਾ, ਤੁਸੀਂ ਬੋਲੋ ਬਹੁਤ ਲੰਬਾ ਚਿਰ ਬੋਲ ਜਾਂਦੇ ਆ. But what can I do? When you want to make money, you have to take this boringness in your life. 1-2 ਘੰਟੇ ਹੁੰਦੇ ਆ ਦਿਨ ਦੇ ਜਦੋਂ ਆਪਾਂ ਬੋਰ ਹੋਈਦਾ ਆ, ਪਰ ਜਦੋਂ ਫਿਰ ਪੈਸਿਆਂ ਦੀ ਛਣਕ ਦੀਦੀ ਆ ਨਾ, ਦੈਨ ਸਾਰਾ ਬੋਰੀਅਤ ਸਭ ਫਿਨਿਸ਼ ਹੋ ਜਾਂਦੀ ਆ. So that's what it's all about. ਆਪਣੀ ਲਾਈਫ ਇੰਜੋਏ ਕਰੋ, ਪੈਸੇ ਬਣਾਓ, fulfill your dreams.
That's it. Okay, guys. Talk to you whenever I will be live next time. And have a lovely evening, lovely morning, lovely afternoon, whichever the world part of world you guys are. Same here, guys. Same here. Thank you. Thank you, G. Okay, Robinhood ਤੇ target ਨਹੀਂ ਹੁੰਦਾ no idea ਗੁਰਦੀਪ because ਮੈਂ use ਨਹੀਂ ਕਰ ਸਕਦਾ Robinhood it's not available in UK it's American ਨਾ so yeah maybe there are some portfolio apps I will find it for you guys can put your portfolios in there and target ਤੇ then ਜਦੋਂ target trigger ਹੋ ਜਾਂਦਾ then you people can go into the real app where you hold the stock and do whatever you want to do with it. I will share it. But crypto, the like coin market cap GD app, yeah, it's one of the best one. That's where I hold all my portfolio. Okay, guys. Good night, YouTube audio. Thank you, G. Bye bye.